हेलो फ्रेंड्स, वेलकम टू माय चैनल जिसका नाम है सिमरन पंजाबी। चैनल में खास तौर पे पंजाबी दे स्टूडेंट लिए बनाया जो एंटी एग्जाम की तैयारी कर रहे हैं ते इत्थे आके अपने एग्जाम की तैयारी कर सकते हैं। डिफरेंट टाइप की इनफॉरमेशन प्रोवाइड करवा रही है जो थोड़े एग्जाम वास्ते जरूरी है। चैनल को सब्सक्राइब जरूर कर लो, नाल दे नाल बेल आइकन जरूर दबा लो ताकि तुहानू नोटिफिकेशन मिलती रहे। लाइक जरूर करो, वीडियोस नू शेयर करो, कमेंट करके दसो किस तरह के लगते पे ने वीडियोस जाके। तुसी जिन्हें भी वीडियोस है ने मेरे जो मैं पाई हुई ने अपने चैनल पर जाके देख सकते हो। प्लेलिस्ट भी बनी हुई है कम्युनिटी सैक्शन के जड़े गए ने। टॉपिक जड़े गए मेरे देख सकते हो, नोट्स जड़े गए नाल दे नाल मैं प्रोवाइड करवा रही हूँ। सो ये जाके तुसी जड़े गए ने नोट्स इतने देख सकते हो। टॉपिक जरा साढ़े को जन्म साखियां वाला चलता पाया है। अज असी नैक्सट करा शंभू नाथ वाली जन्म पत्री बाबे की। कहते इस जन्म साखी नू आदि साखियां या जन्म पत्री बाबे जी की भी कहा जाता है। इस रचना बारे सब तो पहला डॉक्टर मोहन सिंह दीवाना ने हिस्ट्री ऑफ पंजाबी लिटरेचर च संकेत किया। उन्होंने इस रचना का नाम इसके आरंभ में आई एक टूक बाबे कियां साखियां तो चलियां आदि तो चलियां तो प्रेरित होके ये नाम जड़ा उन्होंने रख्या लगता है वा। आदि साखियां विच संकलित समगरी जड़ी हैगी है दी पुरातन अते B40 ते मेहरबान जन्म साखी दी सांझ दे नाल चक्रित करन वाली है। मतलब इन्हां दे नाल की गी है शंभू नाथ वाली जिहड़ी हैगी है उसदे मिलान हुंदा है साखियां दा। इस दियां 30 साखियां ने जो वास्तविक विच 51 बनदियां ने उक्त रचनावां नाल रलदियां ने। डॉक्टर तरलोचन सिंह बेदी दा विचार है कि जन्म साखी परंपरा विच इह जन्म साखी सब तो प्राचीन है। ओह इह भी दावा करदा है कि जन्म साखी दी इक इक मुकम्मल प्रतिलिपि उसदे पास है जिस बारे डॉक्टर प्यार सिंह ने भी संकेत किया है। मतलब हुण इन्हां ने कह दिता है वा कि डॉक्टर तरलोचन सिंह बेदी ने कि इह वाली जिहड़ी जन्म साखी की है सब तो प्राचीन जिहड़ी उन्हां ने मनी है, जिहड़ी कि पुरातन जन्म साखी जिहड़ी हैगी आ उह भी उन्हां ने कईआं ने उन्हां नूं कहा, कईआं ने किसे होर नूं कहा। सो हर एक दा अपना अपना दावा हैगा सी जन्म साखी दे बारे। डॉक्टर तरलोचन सिंह बेदी अनुसार आदि साखियां दी रचना केवल 30 साखियां दा होना ही इस गल दा वड्डा सबूत है कि इह सब तों पुरानी है। पिछलियां रचनावां विच साखियां दी गिनती वधदी गई है। पुरातन ते B40 ते विच 57 साखियां ने। भाई बाले वाली जन्म साखी च 90 ते ज्ञान रत्नावली च साखियां दी गिनती 219 दे करीब पहुंच गई है। सोडी मेहरबान रचित पोथी सचखंड विच साखियां दी गिनती 167 है। इस दे दूजे भाग च 135 होर मिलदियां ने। इस प्रकार कुल साखियां दी गिनती 302 तक पहुंच जाती है। सो उन्हां दे मुताबक कि सब तों थोड़ियां हैगियां ने, इस करके ये जड़ी हैगी है कह सकते हो कि प्राचीन हैगी है क्योंकि थोड़ियां जिहड़ी चीज़ होंदी है वह काफ़ी इंपोर्टेंस दे विच उन्होंने कहा है कि आ गई है। पुरातन जन्म साखी ते आ साखियां दे नाल इसका तुलनात्मक ध्यान करते हुए तो लोचन सिंह बेदी कहिंदे ने कि गुरु जी का तप करना, गंगा च जाके लहिंदे वाल पानी उछालना, मुनाफक देश की साखी, बाबे का धानक रूप धारना, मूले खत्री नूं मिलन जाना, यह जड़ियां हैगियां ने चलाने तो पहला 3 जोगियां वालों सुनेहा भेजना आदि पुरातन जन्म साखी दे विच नहीं मिलदियां। ठीक है, मतलब ए वालियां जिहड़ियां हैगियां ने ए इस दे विच मिलदियां ने, पुरातन जन्म साखी च नहीं मिलदियां। परंतु जन्म साखी जिहड़ी पुरातन जन्म साखी विच 29 अजिहियां साखियां ने जो आदि साखियां दे विच नहीं आईयां होईयां। शायद नवीयां साखियां दा इही वाधा भी बाजू होया होएगा। सो मीनस इन्हां ने कहा है कि ए वालियां जिहड़ियां जन्म साखियां ने सिर्फ इस दे विच मिलदियां ने, ओह पुरातन जन्म साखी दे विच भी नहीं मिलदियां। इस तो इलावा पुरातन जन्म साखी दे विच भी कुछ अजिहियां साखियां ने जो आदि साखियां दे विच नहीं मिलदियां। फिर इसका मतलब ये प्राचीन ही हुई क्योंकि बाद दे विच इस दे विच थोड़ी जी साखियां वधाईयां गईयां। प्रातन जन्म साखी विच गुरु नानक देव जी दीयां पंज उदासियां दा वेरवा एक निश्चित तरतीब दे विच पेश होया है। आदि साखियां विच किसी तरतीब दा पालन जिहड़ा हैगा सी ओह नहीं कीता गया। इस अभियंत बंदी तो भी प्रातन जन्म साखी बाद विच मुकम्मल कीती गई रचना प्रतीत हुंदी है। सो उत्थे इन्हां ने यह दावा निश्चित हुण कीता हैगा वा कि जन्म साखी जिहड़ी है प्रातन जन्म साखी नूं उसदे बारे उन्हां ने कुछ इहो जिहे दावे पेश कीते ने जिस दे मुताबक ओह दसना चाहुंदे आ कि इह जन्म साखी पुरानी नहीं हैगी, सब तों प्राचीन जिहड़ी मन्नी जांदी इस दे विच कुछ चीज़ां बाद दे विच ऐड कीतियां गईयां ने। आदि साखियां दे नाम नाल जुड़े शंभू नाथ बारे यह कहा जा सकता है कि शंभू नाथ इन्हां जन्म साखियां दा रचयिता या कर्ता नहीं बल्कि उतारा लेखक ही है। मतलब उन्होंने एक उतारा लेखक है ना कि उन्हें इसनों रचिया सी। डॉक्टर प्यार सिंह ने इस परंपरा नूं होर परंपरा नालों वख्याउण वास्ते उसका नाम शकल कर लिया है, सॉरी नाम शामिल कर लिया गया जो कि बहुता वाजिबी प्रतीत नहीं होंदा।
ਡਾਕਟਰ ਪਿਆਰ ਤੇ ਅਮੋਲ ਨੇ ਆਦਿ ਸਾਖੀਆਂ ਦੇ ਕਰਤਾ ਨੂੰ ਲਹਿੰਦੇ ਇਲਾਕੇ ਦਾ ਵਸਨੀਕ ਦੱਸਿਆ, ਪਰ ਕੁਝ ਹੋਰ ਲੇਖਕ ਉਸ ਨੂੰ ਪੂਰਬੀ ਪੰਜਾਬ ਦਾ ਵਸਨੀਕ ਮੰਨਦੇ ਨੇ। ਇਸ ਦਾ ਨਿਰਣਾ ਅਸੀਂ ਬਾਬਾ ਸ਼ਬਦ ਦੇ ਪ੍ਰਯੋਗ ਦੁਆਰਾ ਹੀ ਕਰ ਸਕਦੇ ਹਾਂ। ਪ੍ਰਾਤਨ ਜਨਮ ਸਾਖੀ ਦਾ ਕਰਤਾ ਗੁਰੂ ਸਾਹਿਬ ਨੂੰ ਗੁਰੂ ਨਾਨਕ ਕਹਿ ਕੇ ਯਾਦ ਕਰਦਾ ਹੈ, ਪਰ ਆਦਿ ਸਾਖੀਆਂ ਦਾ ਕਰਤਾ ਬਾਬਾ ਆ ਕੇ ਹੀ ਕੰਮ ਚਲਾ ਲੈਂਦਾ ਹੈ, ਜਾਂ ਫਿਰ ਗੁਰੂ ਬਾਬਾ ਨਾਨਕ ਕਹਿ ਕੇ ਉਸ ਬਾਰੇ ਉਲੇਖ ਕਰਦਾ ਹੈ। ਇਸ ਦਾ ਕਾਰਨ ਇਹ ਪ੍ਰਤੀਤ ਹੁੰਦਾ ਹੈ ਕਿ ਲਹਿੰਦੀ ਦੇ ਵਿੱਚ ਬਾਬਾ ਸ਼ਬਦ ਦਾ ਪ੍ਰਯੋਗ ਨਹੀਂ ਹੁੰਦਾ, ਜਦਕਿ ਪੂਰਬੀ ਇਲਾਕੇ 'ਚ ਇਹ ਹੁੰਦਾ ਹੈ। ਇਸ ਕਰਕੇ ਇਹ ਵਾਲਾ ਜਿਹੜਾ ਹੈਗਾ ਵਾ ਆਦਿ ਸਾਖੀਆਂ ਦਾ ਜਿਹੜੇ ਕਹਿ ਸਕਦੇ ਹੋ ਰਾਈਟਰਸ ਜਿਹੜੇ ਗਿਣੇ ਜਾਂ ਰਚੇਤਾ ਹੈਗਾ ਵਾ ਉਹ ਇੱਧਰ ਦੇ ਹੀ ਮੰਨੇ ਜਾਂਦੇ ਨੇ। ਹੁਣ ਦੇਖੋ ਕਹਿੰਦੇ ਬੋਲੀ ਦੇ ਪੱਖ ਤੋਂ ਵੀ ਅਗਰ ਦੇਖਿਆ ਜਾਵੇ ਪੁਰਾਤਨ ਦੇ ਆਦਿ ਸਾਖੀਆਂ ਦੇ ਵਿੱਚ ਵੀ ਕਾਫੀ ਭਿੰਨਤਾ ਹੈਗੀ ਹੈ। ਪੁਰਾਤਨ ਹੈ ਜਿਹੜੀ ਜਨਮ ਸਾਖੀ 'ਚ ਬੋਲੀ ਲਹਿੰਦੀ ਹੈ, ਜਿਸ ਉੱਤੇ ਫਾਰਸੀ ਦੀ ਬਾਣ ਚੜੀ ਹੋਈ ਹੈ, ਕਿਤੇ ਕਿਤੇ ਫਾਰਸੀ ਦੇ ਲੰਮੇ ਵਾਕ ਦੇ ਵਾਕੰਸ਼ ਵੀ ਆਏ ਨੇ, ਪਰੰਤੂ ਆਦਿ ਸਾਖੀਆਂ ਦੇ ਵਿੱਚ ਫਾਰਸੀ ਸ਼ਬਦਾਵਲੀ ਦਾ ਪ੍ਰਯੋਗ ਬਹੁਤ ਹੀ ਘੱਟ ਹੋਇਆ ਹੈ। ਉਹੀ ਗੱਲ ਆ ਗਈ ਨਾ, ਇੱਧਰ ਕਰਕੇ ਇੱਧਰ ਦੇ ਹੋਣ ਕਰਕੇ ਪੂਰਬ ਵਾਲੀ ਸਾਈਡ ਤਾਂ ਕਰਕੇ ਇਹਨਾਂ ਦੇ ਵਿੱਚ ਉਹਨਾਂ ਨੇ ਡਿਫਰੈਂਸ ਦੱਸਿਆ ਆਦਿ ਸਾਖੀਆਂ ਤੇ ਪੁਰਾਤਨ ਜਨਮ ਸਾਖੀਆਂ ਦੇ ਬਾਰੇ। ਜਿਹੜੀ ਅਸੀਂ ਸ਼ੰਭੂ ਨਾਦ ਵਾਲੀ ਪੜ੍ਹਦੇ ਪਏ ਨਾ, ਉਹਨਾਂ ਨੂੰ ਆਦਿ ਸਾਖੀਆਂ ਕਹੀਆਂ ਹੈਗੀਆਂ ਵਾ, ਠੀਕ ਹੈ। ਦੋਹਾਂ ਜਨਮ ਸਾਖੀਆਂ ਵਿਚਲੇ ਪਾਠ ਦੇ ਤੁਲਨਾਤਮਕ ਅਧਿਐਨ ਕਰਨ ਉਪਰੰਤ ਇਹ ਪ੍ਰਤੀਤ ਹੁੰਦਾ ਹੈ ਕਿ ਆਦਿ ਸਾਖੀਕਾਰ ਸ਼ੈਲੀ ਤੋਂ ਦ੍ਰਿਸ਼ਟੀ ਵਧੇਰੇ ਪਰਿਪੱਕ ਤੇ ਸਪਸ਼ਟ ਹੈਗਾ ਵਾ। ਪਹਿਲੇ ਸਾਖੀਆਂ 'ਚ ਤੋਂ ਹੀ ਤੋਂ ਇਹ ਪਤਾ ਨਹੀਂ ਚੱਲਦਾ ਕਿ ਕਿਸ ਦੇ ਬਾਰੇ ਗੱਲਬਾਤ ਹੋ ਰਹੀ ਹੈ। ਸਾਰੇ ਪੈਰੇ ਵਿੱਚ ਕੋਈ ਨਾਮ ਜਾਂ ਪੜਨਾਮ ਨਹੀਂ ਵਰਤਿਆ, ਪਰ ਦੂਜੀ ਸਾਖੀ ਅੰਸ਼ ਵਿੱਚ ਬਾਬਾ ਨਾਮ ਦਾ ਪ੍ਰਯੋਗ 3 ਵਾਰ ਆਇਆ ਹੈ। ਇਸ ਪ੍ਰਯੋਗ ਦੁਆਰਾ ਬਿਰਤਾਂਤ ਵਿੱਚ ਸਪਸ਼ਟਤਾ ਆ ਗਈ ਹੈਗੀ ਹੈ ਕਿ ਉਹਨਾਂ ਨੇ ਕਿਸ ਦੇ ਬਾਰੇ ਗੱਲ ਕੀਤੀ ਹੈ ਸਾਖੀਆਂ ਦੇ ਵਿੱਚ। ਆਦਿ ਸਾਖੀਆਂ ਵਿੱਚ ਖਿਜ਼ਮਤਦਾਰ ਦੀ ਬਜਾਏ ਨਫ਼ਰ ਸ਼ਬਦ ਦਾ ਪ੍ਰਯੋਗ ਹੋਇਆ ਹੈ, ਜੋ ਉਸ ਸਮੇਂ ਆਮ ਵਰਤਿਆ ਜਾਂਦਾ ਸੀ। ਪਰਮੇਸ਼ਵਰ ਦੀ ਬਜਾਏ ਕਰਤਾ ਪੁਰਖ ਦਾ ਪ੍ਰਯੋਗ ਹੋਇਆ, ਜੋ ਕਿ ਗੁਰਮਤਿ ਸ਼ਬਦਾਵਲੀ ਦਾ ਅਭਿੰਨ ਅੰਗ ਹੈ। ਇਸ ਤੁਲਨਾਤਮਕ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਆਦਿ ਸਾਖੀਆਂ ਦਾ ਕਰਤਾ ਸ਼ੈਲੀ ਦੀ ਦ੍ਰਿਸ਼ਟੀ ਤੋਂ ਪੁਰਾਤਨ ਜਨਮ ਸਾਖੀਕਾਰ ਨਾਲੋਂ ਵਧੇਰੇ ਹੀ ਚੇਤਨਕ ਸੀ। ਸੋ ਤੁਸੀਂ ਖੁਦ ਡਿਫਰੈਂਸ ਦੇ ਸਕਦੇ ਹੋ ਕਿ ਜਨਮ ਸਾਖੀ ਜਿਹੜੀ ਹੈਗੀ ਸੀ ਪੁਰਾਤਨ ਜਨਮ ਸਾਖੀ, ਉਸ ਦੇ ਵਿੱਚ ਜਿਹੜੀ ਹੈਗੀ ਸੀ ਉਰਦੂ ਫਾਰਸੀ ਜਿਹੜੇ ਸ਼ਬਦਾਵਲੀ ਉਹਨਾਂ ਦਾ ਪ੍ਰਯੋਗ ਹੁੰਦਾ, ਇੱਧਰ ਵਾਲੀ ਸਾਈਡ ਜਿਹੜਾ ਹੋਣ ਕਰਕੇ ਇਹਨਾਂ ਦੇ ਵਿੱਚ ਕਾਫੀ ਡਿਫਰੈਂਸ ਵੀ ਆਉਂਦਾ ਹੈ। ਉਹਨਾਂ ਦੇ ਨਾਮ ਤੋਂ ਹੀ ਪਤਾ ਲੱਗਦਾ ਪਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਦੇ ਵਿੱਚ ਬੋਲ ਜਿਹੜੇ ਹੈਗੇ ਸੀ ਉਹ ਵਰਤੇ ਹਨ। ਮੁੱਢਲੀ ਪੰਜਾਬੀ ਵਾਰਤਕ ਵਿੱਚ ਆਦਿ ਸਾਖੀਆਂ ਵਿੱਚੋਂ 3 ਸਾਖੀਆਂ ਸੰਕਲਿਤ ਕੀਤੀਆਂ ਗਈਆਂ ਹਨ। ਪਹਿਲੀ ਸਾਖੀ ਕਲਯੁਗ ਨਾ ਗੋਸ਼ਟ ਦੇ ਸਿਰਲੇਖ ਹੇਠ ਆਈ ਹੈ। ਸਾਖੀਕਾਰ ਦੁਆਰਾ ਰਾਮੇਸ਼ਵਰ ਦੇ ਸਥਾਨ ਤੋਂ ਅੱਗੇ ਸਮੁੰਦਰ ਦੇ ਕਿਨਾਰੇ ਉੱਪਰ ਗੁਰੂ ਜੀ ਤੇ ਭਾਈ ਮਰਦਾਨੇ ਦੀ ਕਲਯੁਗ ਨਾਲ ਮੁਲਾਕਾਤ ਹੋਈ। ਕਲਯੁਗ ਇੱਕ ਪਹਾੜ ਜਿੱਡਾ ਵੈਰਾਟ ਤੇ ਡਰਾਉਣਾ ਸੀ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਡਰ ਗਿਆ। ਜਦੋਂ ਕਲਯੁਗ ਨੇੜੇ ਆਇਆ ਤਾਂ ਉਸਨੇ ਮਨੁੱਖ ਰੂਪ ਧਾਰਨ ਕਰ ਲਿਆ। ਉਸਦੀ ਦੇਹੀ ਕੱਚ ਸੀ ਤੇ ਮੁੱਖ ਮਾਸ ਦਾ ਸੀ ਤੇ ਹੱਥ ਅਗਨੀ ਦੇ ਬਣੇ ਹੋਏ ਸੀ। ਗੁਰੂ ਜੀ ਉਸ ਨੂੰ ਨਮਸਕਾਰ ਕੀਤਾ ਤਾਂ ਜਵਾਬ ਵਿੱਚ ਉਸਨੇ ਨਮਸਕਾਰ ਕੀਤਾ। ਕਲਯੁਗ ਨੇ ਪੁੱਛਿਆ, ਹੇ ਨਾਨਕ ਤੂੰ ਕੀ ਢੂੰਡਦਾ ਫਿਰਦਾ ਹੈ? ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਪਰਮੇਸ਼ਵਰ ਨੂੰ ਢੂੰਡਦਾ ਫਿਰਦਾ ਹਾਂ। ਕਲਯੁਗ ਨੇ ਕਿਹਾ, ਨਾਨਕ ਤੂੰ ਮੇਰਾ ਸਹਾਈ ਹੋਵੇ। ਗੁਰੂ ਜੀ ਨੇ ਉਸ ਨੂੰ ਸਹਾਇਤਾ ਜਿਹੜਾ ਕਰਨ ਦਾ ਵਿਸ਼ਵਾਸ ਦਿੱਤਾ। ਕਲਯੁਗ ਨੇ ਗੁਰੂ ਜੀ ਨੂੰ ਆਪਣੇ ਵੱਲੋਂ ਕੋਈ ਭੋਟਾ ਸਵੀਕਾਰ ਕਰਨ ਲਈ ਕਿਹਾ ਤਾਂ ਗੁਰੂ ਜੀ ਨੇ ਕਿਹਾ, ਮੈਨੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਚਾਹੀਦੀ ਜੀ। ਸੋ ਜਿਵੇਂ ਤੁਸੀਂ ਦੇਖਦੇ ਹੋ ਨਾ, ਇਹ ਵਾਲੀਆਂ ਜਿਹੜੀਆਂ ਸਾਖੀਆਂ ਹੁੰਦੀਆਂ ਨਾ, ਇਹਨਾਂ ਦਾ ਮੀਨਿੰਗ ਜਿਹੜਾ ਹੈਗਾ ਨਾ, ਸਾਨੂੰ ਅੱਜ ਦੇ ਟਾਈਮ ਦੇ ਵਿੱਚ ਇਹ ਪਤਾ ਲੱਗਦਾ ਹੈ। ਅੱਜ ਅਸੀਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੈਠੇ ਹੋਏ ਹਾਂ ਕਿ ਕਲਯੁਗ ਹੀ ਹੈਗਾ ਏ ਤੇ ਜਿਸ ਦੇ ਵਿੱਚ ਅਸੀਂ ਜੀ ਰਹੇ ਹਾਂ, ਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਜਨਮ ਸਾਖੀਆਂ ਨੂੰ ਪੜ੍ਹਦੇ ਹਾਂ ਜਾਂ ਉਹਨਾਂ ਦੇ ਵਿੱਚੋਂ ਸਤਰਾਂ ਪੜ੍ਹਦੇ ਹਾਂ ਨਾ, ਕਈ ਇਹੋ ਜਿਹੀਆਂ ਸਤਰਾਂ ਹੈਗੀਆਂ ਜਿਹੜੀਆਂ ਕਿ ਸੱਚ ਹੋਈਆਂ ਨੇ, ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹ ਕੋਈ ਐਵੇਂ ਨਹੀਂ ਹੈਗੀ ਚੀਜ਼, ਇਹਨਾਂ ਦੇ ਬਹੁਤ ਹੀ ਵੱਡੇ ਮੀਨਿੰਗ ਨੇ, ਤੇ ਅੱਜ ਦੀ ਜਿਹੜੀ ਲਾਈਫ ਸਟਾਈਲ ਦੇ ਵਿੱਚ ਅਸੀਂ ਇਹਨਾਂ ਨੂੰ ਕਦੀ ਵੀ ਸਮਝ ਨਹੀਂ ਸਕਦੇ, ਠੀਕ ਹੈ। ਸੋ ਇਹ ਵੀ ਜਿਹੜੀ ਚੀਜ਼ ਹੈ ਨਾ, ਇਹ ਕਾਫੀ ਇਹਦੇ ਵਿੱਚ ਵਧੀਆ ਦਿੱਤੀ ਹੋਈ ਹੈ, ਜਿਹੜੀ ਕਲਯੁਗ ਦੇ ਨਾਲ ਉਹਨਾਂ ਦੀ ਇੱਕ ਤਰੀਕੇ ਦੇ ਨਾਲ ਮੁਲਾਕਾਤ ਹੋਈ ਸੀ। ਤੇ ਇਸ ਤੋਂ ਇਲਾਵਾ ਦੂਜੀ ਸਾਖੀ ਜਿਹੜੀ ਆਉਂਦੀ ਗਈ ਹੈ, ਸੱਜਣ ਠੱਗ ਨਿਸਤਾਰਾ ਦੇ ਸਿਲੇਖ ਹੇਠ ਆਈ ਹੈ। ਉਦਾਸੀਆ ਦੇ ਦੌਰਾਨ ਬਾਬਾ ਨਾਨਕ ਨੂੰ ਧਰਮਸ਼ਾਲਾ ਚਲਾਉਣ ਲਾਲਾ ਇੱਕ ਵਿਅਕਤੀ ਮਿਲਿਆ, ਨਾਮ ਸੱਜਣ ਸੀ। ਸਫੈਦ ਵਸਤਰ ਪਹਿਨੇ, ਗਲ 'ਚ ਮਾਲਾ ਪਾ ਰੱਖੀ ਸੀ, ਮੱਥੇ ਤੇ ਤਿਲਕ ਲਾਇਆ ਸੀ। ਵੇਸ਼ਭੂਸ਼ਾ ਸੰਤਾ ਵਾਲੀ ਸੀ, ਪਰ ਅਸਲ ਵਿੱਚ ਉਹ ਇੱਕ ਠੱਗ ਸੀ ਜੋ ਆਪਣੇ ਧਰਮਸ਼ਾਲਾ ਵਿੱਚ ਠਹਿਰਨ ਵਾਲੇ ਵਿਅਕਤੀ ਦੀ ਹੱਤਿਆ ਕਰਕੇ ਮਾਲ ਮੱਤਾ ਜਿਹੜਾ ਲੁੱਟ ਲੈਂਦਾ ਸੀ। ਉਹਨਾਂ ਦਾ ਉਧਾਰ ਕੀਤਾ ਸੀ ਗੁਰੂ ਜੀ ਨੇ। ਤੇ ਇਸ ਤੋਂ ਇਲਾਵਾ ਇੱਥੇ ਉਹਨਾਂ ਨੇ ਦੱਸਿਆ ਸੀ ਕਿ ਕਿਉਂ ਉਹਨਾਂ ਨੇ ਇਹ ਜਿਹੜਾ ਪੇਸ਼ਾ ਅਪਣਾਇਆ ਸੀ। ਬਾਅਦ ਵਿੱਚ ਗੁਰੂ ਜੀ ਨੇ ਉਹਨੂੰ ਸਹੀ ਉਪਦੇਸ਼ ਦਿੱਤਾ ਤੇ ਉਹ ਸਹੀ ਉਹ ਮੁਕਤੀ ਉਸ ਕਰ ਦਿੱਤੀ ਸੀ।
ਤੀਜੀ ਸਾਖੀ ਆਇੰਦੀ ਗਿਆ ਸਿੱਧ ਗੋਸ਼ਟ ਸੁਮੇਰ ਪਰਬਤ ਤੇ ਹੋਈ ਹੈ। ਇਸ ਵਿੱਚ ਗੁਰੂ ਸਾਹਿਬ ਸੁਮੇਰ ਪਰਬਤ ਤੇ ਜਾ ਕੇ ਸਿੱਧਾ ਨਾਲ ਗੋਸ਼ਟ ਕਰਨ ਦੀ ਜਿਹੜੀ ਵਾਰਤਾ ਅੰਕਿਤ ਹੈਗੀ ਹੈ, ਤੇ ਇਹਦੇ ਵਿੱਚ ਉਹਨਾਂ ਨੇ ਉੱਥੇ ਉਹਨਾਂ ਦੀ ਗੋਰਖ ਨਾਥ ਰਾਜਾ ਭਰਤਰੀ ਚਰਪਟ ਨਾਥ ਤੇ ਗੋਪੀ ਚੰਦ ਦੇ ਨਾਲ ਮੁਲਾਕਾਤ ਹੋਈ ਸੀ। ਠੀਕ ਹੈ, ਸੋ ਇਸ ਤਰੀਕੇ ਦੇ ਨਾਲ ਗੁਰੂ ਜੀ ਦਾ ਉਹਨਾਂ ਦੇ ਨਾਲ ਇੱਕ ਵਾਰਤਾ ਜਿਹੜੀ ਹੋਈ ਸੀ, ਇਹ ਵੀ ਇਹਨਾਂ ਨੇ ਇੱਥੇ ਦੱਸੀ ਹੋਈ। ਸੋ ਤਿੰਨ ਸਾਖੀਆਂ ਇਸ ਦੇ ਵਿੱਚ ਉਹਨਾਂ ਨੇ ਦੱਸੀਆਂ ਹੋਈਆਂ ਨੇ। ਠੀਕ ਹੈ, ਇਹ ਵੀ ਸਾਰਾ ਉਹਨਾਂ ਦੇ ਵਿੱਚ ਹੀ ਆਇਆ ਗਾ। ਬਸ ਇਹ ਮੈਂ ਸਕਿਪ ਕਰਾਂਗੀ, ਅਗਰ ਤੁਸੀਂ ਪੜ੍ਹਨਾ ਹੋਏਗਾ ਪੋਸਟ ਕਰਕੇ ਤੁਸੀਂ ਇਸ ਚੀਜ਼ ਨੂੰ ਪੜ੍ਹ ਸਕਦੇ ਹੋ। ਠੀਕ ਹੈ, ਨੈਕਸਟ ਜਿਹੜੀ ਆਉਂਦੀ ਸਾਡੇ ਕੋਲ ਜਨਮ ਸਾਖੀ ਸੋਢੀ ਮਿਹਰਬਾਨ ਵਾਲੀ ਪੜ੍ਹਦੇ ਹਾਂ। ਜਨਮ ਸਾਖੀ ਸੋਢੀ ਮਿਹਰਬਾਨ 'ਚ ਕੁੱਲ 302 ਗੋਸ਼ਟਾਂ ਨੇ। ਇਹਨਾਂ ਵਿੱਚੋਂ 167 ਗੋਸ਼ਟਾਂ ਸੋਢੀ ਮਿਹਰਬਾਨ ਦੀਆਂ ਨੇ, ਜੋ ਰਾਮਦਾਸ ਜੀ ਦਾ ਜਿਹੜਾ ਹੈਗਾ ਸੀ ਪੋਤਰਾ ਤੇ ਪ੍ਰਿਥੀ ਜੰਦ ਦਾ ਪੁੱਤਰ ਸੀ। ਬਾਕੀ 135 ਗੋਸ਼ਟਾਂ ਸੋਢੀ ਮਿਹਰਬਾਨ ਦੇ ਪੁੱਤਰ ਹਰਜੀ ਦੀਆਂ ਲਿਖੀਆਂ ਹੋਈਆਂ ਸੀ। ਡਾਕਟਰ ਕਿਰਪਾਲ ਸਿੰਘ ਨੇ ਸੰਪਾਦਨ ਕਰਨ ਸਮੇਂ ਪਾਠਕਾਂ ਦੀ ਸੁਵਿਧਾ ਲਈ ਲੇਖਕਾਂ ਸਾਰੇ ਇਹਨਾਂ ਨੂੰ ਦੋ ਭਾਗਾਂ 'ਚ ਵੰਡ ਦਿੱਤਾ ਹੈ। ਪਹਿਲਾ ਭਾਗ ਸੱਚਖੰਡ ਪੋਥੀ ਕਰਕੇ ਪ੍ਰਸਿੱਧ ਹੈ, ਕਿਉਂਕਿ ਇਸ ਦੀ ਅੰਤ ਵਿੱਚ ਇਹ ਪੰਕਤੀਆਂ ਆਈਆਂ ਹੋਈਆਂ ਨੇ। ਤੇ ਉਕਤ ਟਿੱਪਣੀ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਆਰੰਭ ਵਿੱਚ 167 ਗੋਸ਼ਟਾਂ ਸਨ, ਪਰ 14 ਗੋਸ਼ਟਾਂ ਕਿਤੇ ਗੁੰਮ ਹੋ ਗਈਆਂ ਤੇ ਲੱਭ ਨਾ ਸਕੀਆਂ। ਇਸ ਜਨਮ ਸਾਖੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ ਕਰਤਾਰਪੁਰ ਵਿਖੇ ਨਿਵਾਸ ਕਰਨ ਦੀਆਂ ਘਟਨਾਵਾਂ ਅੰਕੇ ਸੀ। ਪੋਥੀ ਹਰਜੀ ਦੇ ਆਰੰਭ ਵਿੱਚ ਇਹ ਸੂਚਨਾ ਦਰਜ ਹੈ ਕਿ ਭਾਈ ਕੇਸ਼ੋ ਦਾਸ ਬ੍ਰਾਹਮਣ ਦੀ ਅੱਖਰੀ ਲਿਖੀ ਗੁਰੂ ਮੰਸ਼ਾ ਪੂਰੀ ਕੀਤੀ। ਖਾਲਸਾ ਕਾਲਜ ਵੱਲੋਂ ਛਾਪੀ ਜਿਹੜੀ ਕਾਪੀ ਜਨਮ ਸਾਖੀ ਸੋਢੀ ਮਿਹਰਬਾਨ ਵਿੱਚ ਇੱਕ ਹੋਰ ਸੂਚਨਾ ਵੀ ਦਿੱਤੀ ਹੈ। ਉਹ ਇਹ ਹੈ ਕਿ 135 ਗੋਸ਼ਟਾਂ ਵਿੱਚੋਂ 61 ਗੋਸ਼ਟਾਂ ਹਰਜੀ ਦੀਆਂ ਤੇ 74 ਗੋਸ਼ਟਾਂ ਚਤੁਰਭੁਜ ਦੀਆਂ ਰਚਨਾ ਹੈ। ਚਤੁਰਭੁਜ ਦੀਆਂ ਗੋਸ਼ਟਾਂ ਵੀ ਕੇਸ਼ੋ ਦਾਸ ਬ੍ਰਾਹਮਣ ਦੁਆਰਾ ਲਿਖੀਆਂ ਹੋਈਆਂ ਸੀ। ਮੂਲ ਰੂਪ ਵਿੱਚ ਇਹ ਪੋਥੀ 6 ਜਿਲਦਾਂ ਦਾ ਸੰਗ੍ਰਹਿ ਹੈ, ਕੁੱਲ 575 ਗੋਸ਼ਟਾਂ ਨੇ। ਸਾਡੇ ਤੱਕ 3 ਜਿਲਦਾਂ ਵਿੱਚ ਸੰਗ੍ਰਹਿ 302 ਗੋਸ਼ਟਾਂ ਹੀ ਪਹੁੰਚ ਸਕੀਆਂ ਨੇ, ਬਾਕੀ ਅਜੇ ਤੱਕ ਜਿਹੜੀਆਂ ਨਹੀਂ ਪਹੁੰਚਦੀਆਂ। ਸੋ ਇਸ ਦੇ ਵਿੱਚ ਕੰਬਾਈਨ ਉਹਨਾਂ ਨੇ ਪਹਿਲਾਂ ਦੱਸਿਆ ਗਾ ਸੀ ਕਿ ਕਿੰਨਾ ਨੇ ਲਿਖਿਆ ਸੀ, 302 ਗੋਸ਼ਟਾਂ ਨੇ, 167 ਸੋਢੀ ਮਿਹਰਬਾਨ ਦੀ, ਬਾਕੀ ਜਿਹੜੇ 35 ਗੋਸ਼ਟਾਂ ਉਸਦੇ ਪੁੱਤਰ ਹਰਜੀ ਦੇ ਦੁਆਰਾ ਲਿਖੀਆਂ ਸੀ। ਦੋ ਪਾਰਟਸ ਦੇ ਵਿੱਚ ਡਿਵਾਈਡ ਹੈਗੀ ਸੀ। ਪਹਿਲਾ ਭਾਗ ਸੱਚਖੰਡ ਪੋਥੀ ਕਰਕੇ ਪ੍ਰਸਿੱਧ ਹੈਗੀਆਂ ਨੇ ਤੇ 167 ਗੋਸ਼ਟਾਂ ਹੈਗੀਆਂ ਸੀ, ਇਸ ਦੇ ਵਿੱਚ 14 ਪਰ ਕਿਤੇ ਗੁੰਮ ਹੋ ਗਈਆਂ। ਇਸ ਤੋਂ ਇਲਾਵਾ ਜਿਹੜੀ ਹੈਗੀ ਸੀ ਖਾਲਸਾ ਕਾਲਜ ਵੱਲੋਂ ਕਾਪੀ ਜਿਹੜੀ ਛਪੀ ਸੀ, ਉਸਦੇ ਵਿੱਚ ਵੀ ਪਹਿਲਾਂ ਉਹਨਾਂ ਨੇ ਇਹ ਦੱਸਿਆ ਸੀ ਕਿ ਭਾਈ ਕੇਸ਼ੋ ਦਾਸ ਬ੍ਰਾਹਮਣ ਦੀ ਆਖਰੀ ਜਿਹੜੀ ਲਿਖਤ ਹੈਗੀ ਹੈ। ਇਹਦੇ ਵਿੱਚ ਇੱਕ ਹੋਰ ਉਹਨਾਂ ਨੇ ਇਹ ਵੀ ਸੂਚਨਾ ਜਿਹੜੀ ਦਿੱਤੀ ਹੈਗੀ ਸੀ ਕਿ 135 ਗੋਸ਼ਟਾਂ 'ਚ ਵਿੱਚੋਂ 61 ਜਿਹੜੀਆਂ ਹੈਗੀਆਂ ਸੀ ਉਹ ਹਰਜੀ ਦੀਆਂ, 74 ਜਿਹੜੀਆਂ ਚਤੁਰਭੁਜ ਦੀਆਂ ਲਿਖੀਆਂ ਹੋਈਆਂ ਨੇ। ਸੋ ਇੱਥੇ ਪੂਰੀ ਡਿਟੇਲ ਵੀ ਉਹਨਾਂ ਨੇ ਦੱਸੀ ਹੈ ਕਿਹੜੀਆਂ ਕਿੰਨੀਆਂ ਉਸਦੀਆਂ ਹੈਗੀਆਂ ਨੇ, ਕਿੰਨੀਆਂ ਟੋਟਲ ਹੈਗੀਆਂ ਸੀ ਤੇ ਉਹਦੇ ਵਿੱਚੋਂ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਗਵਾਚ ਗਈਆਂ ਨੇ ਤੇ ਕਿੰਨੀਆਂ ਸਾਡੇ ਤੱਕ ਪਹੁੰਚਦੀਆਂ ਨੇ। ਸੋ ਟੋਟਲ ਅਗਰ ਵੇਖਿਆ ਜਾਵੇ ਕੁੱਲ ਮਿਲਾ ਕੇ 302 ਗੋਸ਼ਟਾਂ ਨੇ। ਠੀਕ ਹੈ, 575 ਟੋਟਲ ਸੀ, ਪਹੁੰਚੀਆਂ ਸਾਡੇ ਕੋਲ 302 ਨੇ, ਬਾਕੀ ਹਜੇ ਤੱਕ ਨਹੀਂ ਪਹੁੰਚੀਆਂ ਗਿਆ। ਉਹਨਾਂ ਦੇ ਉੱਤੇ ਕੰਮ ਵੀ ਚੱਲਦਾ ਹੋਵੇਗਾ। ਸੋਢੀ ਮਿਹਰਬਾਨ ਨੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਿਰਤਾਂਤ ਬਾਣੀ ਤੇ ਵਿਚਾਰਧਾਰਾ ਨੂੰ ਪਾਠਕਾਂ ਤੱਕ ਪਹੁੰਚਾਉਣ ਲਈ ਗੋਸ਼ਟ ਰੂਪਾਕਾਰ ਦਾ ਪ੍ਰਯੋਗ ਕੀਤਾ ਹੈ। ਡਾਕਟਰ ਕਿਸ਼ਨ ਸਿੰਘ ਗੁਪਤਾ ਨੇ ਇਸ ਗੋਸ਼ਟਾਂ ਨੂੰ 3 ਸ਼੍ਰੇਣੀਆਂ ਵਿੱਚ ਜਿਹੜਾ ਹੈਗਾ ਸੀ ਵਰਣੀਕ੍ਰਿਤ ਕੀਤਾ ਹੈਗਾ ਵਾ। ਗੁਰੂ ਸਾਹਿਬ ਦੀਆਂ ਆਪਣੇ ਮਨ ਨਾਲ ਗੋਸ਼ਟਾਂ, ਗੁਰੂ ਸਾਹਿਬ ਦੇ ਪਾਰ ਬ੍ਰਹਮ ਨਾਲ ਗੋਸ਼ਟਾਂ, ਜਾਂ ਗੁਰੂ ਸਾਹਿਬ ਦੇ ਅੰਨੇ ਲੋਕਾਂ ਦੇ ਨਾਲ ਗੋਸ਼ਟਾਂ। ਹੁਣ ਕੁਸ਼ਚਨ ਤੁਹਾਨੂੰ ਪਤਾ ਕਿਸ ਤਰੀਕੇ ਦਾ ਆ ਸਕਦਾ ਹੈਗਾ ਵਾ ਕਿ ਸੋਢੀ ਮਿਹਰਬਾਨ ਨੇ ਜਿਹੜੇ ਗੁਰੂ ਜੀ ਦੀ ਜਾਂ ਫਿਰ ਜਿਹੜੀ ਇਹ ਜਨਮ ਸਾਖੀ ਹੈਗੀ ਹੈ ਇਸ ਵਿੱਚ ਜਿਹੜਾ ਪਾਠਕ ਹੈਗਾ ਨੇ ਉਸ ਨੇ ਗੁਰੂ ਜੀ ਦੇ ਜੀਵਨ ਨੂੰ ਪਾਠਕਾਂ ਤੱਕ ਪਹੁੰਚਾਉਣ ਲਈ ਕਿਸ ਤਰੀਕੇ ਦੀ ਵਰਤੋਂ ਕੀਤੀ ਹੈ ਜਾਂ ਕਿਸ ਰੂਪ ਦੇ ਵਿੱਚ ਉਹਨਾਂ ਨੇ ਪਹੁੰਚਾਈ ਹੈ, ਵਾਰਤਾ, ਗੋਸ਼ਟਾਂ ਜਾਂ ਫਿਰ ਹੋਰ ਤਰੀਕੇ ਦੇ ਨਾਲ। ਸੋ ਇਸ ਤਰੀਕੇ ਦੇ ਨਾਲ ਗੋਸ਼ਟਾਂ ਜਿਹੜੇ ਬਾਰੇ ਜਿਹੜਾ ਦਵਾ ਪੁੱਛਿਆ ਜਾ ਸਕਦਾ ਹੈ। ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਪਿੰਡ ਤਲਵੰਡੀ ਤੋਂ ਆਪਣੀ ਭੈਣ ਬੇਬੇ ਨਾਨਕੀ ਪਾਸ ਪਹੁੰਚੇ ਤਾਂ ਮੋਦੇਖਾਨੇ ਦਾ ਜਿਹੜਾ ਪ੍ਰਬੰਧ ਸੌਂਪ ਦਿੱਤਾ। ਕਈ ਮਹੀਨੇ ਗੁਰੂ ਜੀ ਨੇ ਬੜੀ ਕੁਸ਼ਲਤਾ ਤੇ ਨਿਪੁੰਨਤਾ ਨਾਲ ਚਲਾਇਆ ਸੀ। ਤੇ ਬਾਕੀ ਇੱਥੇ ਹੈਗਾ ਵਾ ਕਿ ਸੋਢੀ ਮਿਹਰਬਾਨੀ ਬੜੇ ਮਨੋਵਿਗਿਆਨਿਕ ਢੰਗ ਨਾਲ ਅੰਤਰ ਸੰਵਾਦਾਂ ਦੀ ਪੁਨਰ ਵਿਉਂਤਬੰਦੀ ਜਿਹੜੀ ਕੀਤੀ ਹੈ। ਇਸ ਜਨਮ ਸਾਖੀ ਵਿੱਚ ਗੁਰੂ ਨਾਨਕ ਸਾਹਿਬ ਦੀ ਪਰ ਬ੍ਰਹਮ ਨਾਲ 12 ਗੋਸ਼ਟਾਂ ਅੰਕਿਤ ਹੈਗੀਆਂ ਨੇ। ਕੁਐਸਚਨ ਇਹ ਵੀ ਆ ਸਕਦਾ ਹੈਗਾ ਵਾ। ਇਸ ਤੋਂ ਇਲਾਵਾ ਇਹ ਜਿਹੀ ਇੱਕ ਗੋਸ਼ਟ ਵੇਈ ਪ੍ਰਵੇਸ਼ ਦੇ ਨਾਮ ਨਾਲ ਇੱਕ ਸਾਖੀ ਵਿੱਚ ਵੀ ਦਰਜ ਹੈ। ਮਤਲਬ ਇਸ ਦੇ ਵਿੱਚ 12 ਜਿਹੜੀਆਂ ਗੋਸ਼ਟਾਂ ਹੈਗੀਆਂ ਸੀ ਪਰਮਾਤਮਾ ਦੇ ਨਾਲ ਜਾਂ ਪਾਰ ਬ੍ਰਹਮ ਦੇ ਨਾਲ, ਉਹਨਾਂ ਦੇ ਵਿੱਚੋਂ ਇੱਕ ਹੈਗੀ ਹੈ ਵੇਈ ਪ੍ਰਵੇਸ਼ ਵਾਲੀ। ਨਾਲ ਇੱਥੇ ਪੂਰੀਆਂ 17 ਵੀ ਦਿੱਤੀਆਂ ਹੋਈਆਂ ਨੇ। ਇਸ ਤੋਂ ਇਲਾਵਾ ਸੋਢੀ ਮਿਹਰਬਾਨ ਨੇ ਗੁਰੂ ਨਾਨਕ ਗੁਰੂ ਸਾਹਿਬ ਦੀਆਂ ਉਕਤ ਗੋਸ਼ਟਾਂ ਤੋਂ ਬਿਨਾਂ 136 ਗੋਸ਼ਟਾਂ ਹੋਰ ਲੋਕਾਂ ਨਾਲ ਕਰਵਾਈਆਂ ਨੇ।
ਜਿਨ੍ਹਾਂ ਦੇ ਵਿੱਚ 9 ਗੋਸ਼ਟਾਂ ਆਪਣੇ ਪਰਿਵਾਰ ਜਨਾਂ ਨਾਲ, 127 ਜਿਹੜੀਆਂ ਸੀ ਉਹ ਸੂਫੀ ਦਰਵੇ, ਜੋਗੀ, ਰਾਜੇ, ਪੰਡਿਤ ਆਦਿ ਦੇ ਨਾਲ ਹੋਈਆਂ ਨੇ। ਮਤਲਬ ਉਹਨਾਂ ਨੇ ਇੰਨੀਆਂ ਟੋਟਲ ਦੱਸੀਆਂ ਗਈਆਂ ਨੇ ਗੋਸ਼ਟਾਂ, ਐਕਸੈਕਟਰਾ ਜਿਸਨੂੰ ਕਹਿ ਸਕਦੇ ਹੋ, ਵਿੱਚ ਦਿੱਤਾ ਹੋਇਆ ਵਾ ਮਟੀਰੀਅਲ, ਤੇ ਬਾਕੀ ਉਹਦੇ ਵਿੱਚ ਆਪਣੇ ਪਰਿਵਾਰ ਜਨਾਂ ਨਾਲ ਤੇ 127 ਜਿਹੜੇ ਦੂਜੇ ਨਾਲ। ਇਹਨਾਂ ਗੋਸ਼ਟਾਂ ਵਿੱਚ ਕਈ ਪੱਤਰ ਗੁਰੂ ਸਾਹਿਬ ਤੋਂ ਪਹਿਲਾਂ ਜਿਹੜੇ ਤੋਂ ਬਹੁਤ ਪਹਿਲਾਂ ਹੋ ਚੁੱਕੇ ਸਨ, ਪਰ ਲੇਖਕ ਦੀ ਵਿਧੀ ਪੁਰਾਣਿਕ ਹੋਣ ਕਰਕੇ ਉਸ ਨੂੰ ਕਿਸੇ ਵਿਅਕਤੀ ਦੇ ਜੀਵਨ ਨਾਲ ਮ੍ਰਿਤਕ ਹੋਣਾ ਕੋਈ ਫਰਕ ਜਿਹੜਾ ਨਹੀਂ ਪੈਂਦਾ ਹੈਗਾ। ਮੁਸਲਮਾਨ ਪਾਤਰਾਂ ਨਾਲ ਗੋਸ਼ਟ ਕਰਨ ਸਮੇਂ ਫਾਰਸੀ ਸ਼ਬਦਾਵਲੀ ਦੇ ਪ੍ਰਯੋਗ ਕੀਤਾ ਗਿਆ ਹੈਗਾ ਵਾ। ਸੋਡੀ ਮਿਹਰਬਾਨ ਦਾ ਜਿਹੜਾ ਸ਼ਬਦ ਭੰਡਾਰ ਬਹੁਤ ਵਿਸ਼ਾਲ ਤੇ ਵੰਨਸੁਵੰਨਤਾ ਵਾਲਾ ਹੈ। ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਜੀ, ਸਾਧ ਭਾਖਾ ਦਾ ਚੰਗਾ ਗਿਆਤਾ ਮਾਲੂਮ ਹੁੰਦਾ ਹੈ। ਪ੍ਰਸੰਗ, ਪਾਤਰਾਂ ਤੇ ਪਰਿਸਥਿਤੀਆਂ ਦੇ ਅਨੁਸਾਰ ਉਸ ਦੀ ਸ਼ੈਲੀ ਜਿਹੜੀ ਹੈਗੀ ਆ ਬਦਲ ਜਾਂਦੀ ਹੈ। ਕਿਤੇ ਲਹਿੰਦੀ ਭਾਸ਼ਾ ਭਾਰੂ ਹੋ ਗਈ ਹੈ, ਕਿਤੇ ਅਰਬੀ ਫਾਰਸੀ। ਇਸ ਤੱਥ ਤੋਂ ਮਾਲੂਮ ਹੁੰਦਾ ਹੈ ਕਿ ਲੇਖਕ ਨੂੰ ਸਾਹਿਤਕ ਬਿਰਤਾਂਤ ਸਿਰਜਣ ਦੀ ਕਲਾ ਬਾਰੇ ਕਾਫੀ ਜਿਹੜੀ ਹੈਗੀ ਸੀ ਵਾਕਫੀ ਸੀ। ਸ਼ੈਲੀ ਜਿਹੜੀ ਹੈਗੀ ਹੈ ਬਿੰਬ ਅਲੰਕਾਰ ਤੇ ਮੁਹਾਵਰਿਆਂ ਨਾਲ ਸੁਜੱਜਿਤ ਹੈਗੀ ਆ। ਪੋਪ ਜਿਹੜਾ ਹੈਗਾ ਸੀ, ਕਥਨ ਹੈ ਉਸਦਾ ਹੈਗਾ ਕਿ ਉਸਦੀ ਜਿਹੜੀ ਗੱਲ ਸ਼ੈਲੀ ਉੱਪਰ ਪੂਰੇ ਟੁੱਕਦੀ ਹੈ। ਸ਼ੈਲੀ ਵਿਚਾਰਾਂ ਦੀ ਕੀ ਹੁੰਦੀ ਹੈ, ਇੱਕ ਪੋਸ਼ਾਕ ਹੈਗੀ ਸੀ। ਅੱਗੇ ਡਾਕਟਰ ਤਾਰਾ ਸਿੰਘ ਨੇ ਜਨਮ ਸਾਖੀ ਮਿਹਰਬਾਨ ਵਿੱਚੋਂ 6 ਸਾਖੀਆਂ ਆਪਣੀ ਇਸ ਰਚਨਾ ਵਿੱਚ ਸੰਗ੍ਰਹਿਤ ਕੀਤੀਆਂ ਨੇ। ਪਹਿਲੀ ਸਾਖੀ ਵੇਈ ਪ੍ਰਵੇਸ਼ ਦੇ ਨਾਲ ਸੰਬੰਧਿਤ ਹੈ। ਇਹ ਸਾਖੀ ਗੁਰੂ ਜੀ ਨੇ ਪੁਰਾਣੀ ਜਨੇ ਪ੍ਰਾਥਮ ਜਨਮ ਸਾਖੀਆਂ ਵਾਲੇ ਭਾਗ ਦੇ ਵਿੱਚ ਸ਼ਾਮਿਲ ਜਿਹੜੀ ਕੀਤੀ ਹੈ। ਇਸ ਦੇ ਬਾਰੇ ਵੀ 17 ਦਿੱਤੀਆਂ ਹੋਈਆਂ ਨੇ। ਹੁਣ ਦੇਖੋ, ਦੋਹਾਂ ਸਾਖੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਇੱਕ ਤੁਲਨਾਤਮਕ ਵਿਸ਼ਲੇਸ਼ਣ ਤੋਂ ਹੁਣ ਇੱਥੇ ਸਪਸ਼ਟ ਕੀ ਕੀਤਾ ਹੈਗਾ ਵਾ ਕਿ ਪੁਰਾਤਨ ਜਨਮ ਸਾਖੀ ਦਾ ਲੇਖਕ ਜਿਹੜਾ ਸੂਤਰਬੰਧ ਲੇਖਣ ਵਿੱਚ ਨਿਪੁੰਨ ਹੈ, ਜਦੋਂ ਕਿ ਸੋਢੀ ਮਿਹਰਬਾਨ ਵਾਲੀ ਜਿਹੜੀ ਜਨਮ ਸਾਖੀ ਹੈ ਉਹ ਵਿਸਤਾਰ ਦਾ ਧਨੀ ਹੈ। ਮਤਲਬ ਪੂਰੇ ਵਿਸਤਾਰ ਦੇ ਵਿੱਚ ਉਹ ਲੈ ਕੇ ਜਾਂਦਾ ਹੈ। ਪਹਿਲਾ ਲੇਖਕ ਦੱਸਣ ਵਿੱਚ ਰੁਚੀ ਲੈਂਦਾ, ਦੂਜਾ ਦਿਖਾਉਣ ਦੇ ਵਿੱਚ। ਪਹਿਲਾ ਲੇਖਕ ਪੁਰਾਤਨ ਵਾਲਾ ਉਹ ਕੀ ਹੈਗਾ ਵਾ ਦੱਸਣ ਦੇ ਵਿੱਚ, ਸੈਕਿੰਡ ਵਾਲਾ ਜਿਹੜਾ ਹੈਗਾ ਵਾ ਉਹ ਐਕਸਪ੍ਰੈਸ਼ਨ ਦੇ ਵਿੱਚ ਮਤਲਬ ਦਿਲਚਸਪੀ ਲੈਂਦਾ ਹੈ। ਇਹੀ ਕਾਰਨ ਹੈ ਕਿ ਜਨਮ ਸਾਖੀ ਮਿਹਰਬਾਨ ਦਾ ਪਾਠ ਵਧੇਰੇ ਜਟਿਲ ਤੇ ਬਹੁ ਪਰਤੀ ਹੋ ਨਿਬੜਿਆ ਹੈ। ਮਿਹਰਬਾਨ ਜਿਹੜਾ ਹੈਗਾ ਸੀ ਉਤੇਜਨਾ ਵਸ ਕਈ ਅਜਿਹੇ ਵੇਰਵੇ ਵੀ ਆਪਣੀ ਜਾਣੀ ਕਿ ਉਤੇਜਿਤ ਹੋ ਕੇ ਟੈਕਸਟ ਵਿੱਚ ਸ਼ਾਮਿਲ ਕਰ ਲੈਂਦਾ ਸੀ ਜੋ ਉਚਿਤ ਪ੍ਰਤੀਤ ਨਹੀਂ ਹੁੰਦੇ ਸੀ, ਜਿਵੇਂ ਗੁਰੂ ਨਾਨਕ ਦੇਵ ਜੀ ਦਾ ਤਰਪਣ ਨੇਮ ਗਾਇਤਰੀ ਪੜ੍ਹਨਾ ਆਦਿ। ਪ੍ਰੰਤੂ ਸਾਖੀਕਾਰ ਨੇ ਅਜਿਹੇ ਸਾਰੇ ਵੇਰਵੇ ਵੀ ਦਿੱਤੇ ਨੇ ਜੋ ਹੋਰ ਸਾਖੀਆਂ ਵਿੱਚ ਸਾਨੂੰ ਨਹੀਂ ਮਿਲਦੇ। ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਨੇ ਜ਼ਿਆਦਾ, ਇਹ ਵੀ ਹੈਗਾ ਵਾ ਕਿ ਉਹਨਾਂ ਨੇ ਕੁਝ ਜ਼ਿਆਦਾ ਹੀ ਦਿਖਾਇਆ ਹੋਇਆ ਵਾ, ਬਟ ਇਹ ਵੀ ਹੈਗਾ ਕਿ ਕੁਝ ਇਹੋ ਜਿਹੀਆਂ ਚੀਜ਼ਾਂ ਵੀ ਉਹਨਾਂ ਨੇ ਦਿੱਤੀਆਂ ਨੇ ਜੋ ਸਾਨੂੰ ਹੋਰ ਕਿਤੇ ਪੜ੍ਹਨ ਨੂੰ ਨਹੀਂ ਮਿਲਦੀਆਂ, ਉਹ ਚਾਹੇ ਸਹੀ ਵੀ ਹੈਗੇ ਨੇ। ਜਿਵੇਂ ਜਦੋਂ ਗੁਰੂ ਨਾਨਕ ਜੀ ਦਰਿਆ ਦੇ ਵਿੱਚੋਂ ਬਾਹਰ ਨੇ ਨਿਕਲੇ ਤਾਂ ਨਫ਼ਰ, ਨੌਕਰ ਉਦਾਸ ਹੋ ਕੇ ਰੋਣ ਲੱਗ ਪੈਂਦਾ ਹੈ। ਜਦੋਂ ਇਹ ਗੱਲ ਸ਼ਹਿਰ ਵਿੱਚ ਪਹੁੰਚਦੀ ਤਾਂ ਬਹੁਤ ਸਾਰੇ ਸ਼ਹਿਰ ਦੇ ਨਿਵਾਸੀ ਵੀ ਰੋਣ ਲੱਗ ਪੈਂਦੇ ਨੇ। ਬਾਬਾ ਜੀ ਦਾ ਭਣਵਈਆ ਜੈਨਾ ਵੀ ਲੋਕ ਰੋਣ ਲੱਗ ਪੈਂਦਾ। ਸੁਲਤਾਨਪੁਰ ਦਾ ਜਿਹੜਾ ਹਾਕਮ ਹੈਗਾ ਸੀ ਦੌਲਤ ਖਾਂ ਲੋਧੀ, ਜੋ ਰਾਮ ਨੂੰ ਬੁਲਾ ਕੇ ਸਾਰੀ ਵੇਰਵਾ ਜਿਹੜਾ ਪੁੱਛਦਾ ਵਾ। ਸੋ ਇਹ ਵੀ ਜਿਹੜੀ ਚੀਜ਼ ਹੈਗੀ ਹੈ ਕਿ ਸਾਨੂੰ ਕਿਤੇ ਹੋਰ ਪੜ੍ਹਨ ਨੂੰ ਨਹੀਂ ਮਿਲਦਾ। ਸੋ ਇਹ ਥੋੜੀ ਜਿਹੀ ਡਿਟੇਲਸ ਦੇ ਵਿੱਚ ਦਿੱਤੀ ਹੋਈ ਹੈ। ਇਹ ਵਾਲਾ ਨਾ ਇਹ ਵੀ ਇੱਕ ਦਿੱਤਾ ਹੋਇਆ ਨੇ ਉਹਨਾਂ ਨੇ ਡਿਟੇਲਸ ਦੇ ਵਿੱਚ ਥੋੜ੍ਹਾ ਜਿਹਾ ਕਿ ਕਿਹੜੀ ਕਿਹੜੀ ਸਾਖੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਤੇ ਹੋਏ ਨੇ, ਇਹ ਤੁਸੀਂ ਜਿਹੜੀ ਪੜ੍ਹ ਸਕਦੇ ਹੋ ਕਿਉਂਕਿ ਇਹ ਇੰਟਰਸਟ ਚੀਜ਼ ਹੈਗੀ ਆ। ਥੋੜ੍ਹੀ ਜਿਹੀ ਇਸ ਦੇ ਵਿੱਚ ਤੁਸੀਂ ਪੌਜ਼ ਕਰਕੇ ਇਸ ਚੀਜ਼ ਨੂੰ ਉਹ ਦੇਖ ਸਕਦੇ ਹੋ, ਠੀਕ ਹੈ। ਇਹ ਵਾਲੀਆਂ ਇੱਥੋਂ ਤੱਕ ਹੀ ਮੈਂ ਜੇ ਦੇਣੀਆਂ ਹੈਗੀਆਂ ਨੇ ਤੁਹਾਨੂੰ, ਠੀਕ ਹੈ। ਇੱਕ ਮਿੰਟ ਜ਼ਰਾ ਰੁਕੋ, ਜ਼ਰਾ ਮੈਂ ਨਾ ਹੁਣੇ ਤੁਹਾਨੂੰ 2 ਮਿੰਟ ਇਹਦੇ ਵਿੱਚੋਂ ਨਾ ਇੱਕ ਚੀਜ਼ ਹੈਗੀ ਹੈ, ਜਿਵੇਂ ਹੁਣ ਇੱਥੇ ਅਸੀਂ ਥੋੜ੍ਹੇ ਜਿਹੇ ਡਿਟੇਲਸ ਦੇ ਵਿੱਚ ਪੜ੍ਹਿਆ ਹੈ ਨਾ, ਤੇ ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਨਾ ਕਿ ਨੋਟਸ ਜਿਹੜੇ ਗਿਆ ਤੁਸੀਂ ਉਸਨੂੰ ਇੱਕ ਤਰੀਕੇ ਦੇ ਨਾਲ ਬਣਾ ਲਓ। ਜਿਵੇਂ ਹੁਣ ਆਹ ਦੇਖੋ, ਇਹਦੇ ਵਿੱਚ ਜਿਵੇਂ ਦੱਸਿਆ ਹੋਇਆ ਵਾ, ਆਹ ਦੇਖੋ ਨਾ ਕਿ ਤੁਹਾਨੂੰ ਸ਼ਾਰਟ ਦੇ ਵਿੱਚ ਵੀ ਚੀਜ਼ ਮਿਲ ਜੇ। ਜਿਵੇਂ ਹੁਣ ਅਸੀਂ ਇੱਥੇ ਪੁਰਾਤਨ ਜਨਮ ਸਾਖੀ ਬਾਰੇ ਪੜ੍ਹਿਆ ਹੋਇਆ ਸੀ ਪਹਿਲਾਂ, ਥੋੜ੍ਹਾ ਜਿਹਾ ਮੈਂ ਇਹ ਵੀ ਪੜ੍ਹਾ ਦਿੰਦੀ ਹਾਂ ਫਿਰ ਤੋਂ, ਕਿ ਡਿਟੇਲਸ ਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਗਈ, ਸ਼ਾਰਟ ਦੇ ਵਿੱਚ ਕੀ ਗਾ ਉਹ ਵੀ ਪਤਾ ਲੱਗ ਜੇ। ਹੁਣ ਦੇਖੋ, ਪ੍ਰਾਤਨ ਜਾਂ ਵਲਾਇਤ ਵਾਲੀ ਜਨਮ ਸਾਖੀ ਵਿੱਚ 57 ਸਾਖੀਆਂ ਸੀ ਜੋ ਅਸੀਂ ਪੜ੍ਹੀਆਂ ਸੀ। ਇੱਕ ਹੋਰ ਨਾਮ ਕੀ ਗਾ, ਮੈਕਾਲਿਫ ਵਾਲੀ ਜਨਮ ਸਾਖੀ। ਗੁਰਮੁਖ ਸਿੰਘ ਨੇ ਇਸ ਜਨਮ ਸਾਖੀ ਦੀ ਭੂਮਿਕਾ 'ਚ ਲਿਖਿਆ ਹੈ ਕਿ ਰਚਨਾ 19ਵੀਂ ਸਦੀ ਦੇ ਆਰੰਭ ਵਿੱਚ ਕੋਲਬ੍ਰੁਕ ਨੂੰ ਪ੍ਰਾਪਤ ਹੋਈ। ਇਸ ਨੂੰ ਆਰਨੈਸ ਟਰੰਪ ਨੇ 1877 ਵਿੱਚ ਆਪਣੇ ਵੱਲੋਂ ਅਨੁਵਾਦਿਤ ਆਦਿ ਗ੍ਰੰਥ ਦੇ ਆਰੰਭ 'ਚ ਛਾਪਿਆ ਸੀ।
पिछो आर्थर मैकालिफ ने इसू गुलशन पंजाब प्रेस रावलपिंडी तो प्रकाशित किया सी। भाई वीर सिंह ने 1926 ਦੇ ਵਿੱਚ ਇਸ ਨੂੰ ਪੁਨਰ ਪ੍ਰਕਾਸ਼ਿਤ ਕੀਤਾ ਸੀ। ਦੋ ਜਨਮ ਸਾਖੀਆਂ ਜਿਵੇਂ ਵਲਾਇਤ ਵਾਲੀ ਪੁਰਾਤਨ ਜਨਮ ਸਾਖੀ, ਹਾਫਿਜ਼ਾਬਾਦ ਵਾਲੀ ਜਨਮ ਸਾਖੀ ਦਾ ਹੀ ਇਹ ਪ੍ਰਤੀ ਰੂਪ ਹੈ, ਮਤਲਬ ਉਹਨਾਂ ਤੋਂ ਦੇਖ ਕੇ ਹੀ। ਸ਼ਮਸ਼ੇਰ ਸਿੰਘ ਅਸ਼ੋਕ ਅਨੁਸਾਰ ਇਸ ਰਚਨਾ ਦੀਆਂ ਸਾਖੀਆਂ ਗੁਰੂ ਨਾਨਕ ਦੇਵ ਜੀ ਦੇ ਕੁਝ ਸਿੱਖਾਂ ਭਾਈ ਸੈਦੋ, ਕੇਹੋ, ਸੀਹਾ ਸ਼ਿੰਬਾ ਤੇ ਹੱਸੂ ਲੁਹਾਰ ਦੀਆਂ ਲਿਖੀਆਂ ਹੋਈਆਂ ਨੇ। ਭਾਈ ਵੀਰ ਸਿੰਘ ਨੇ ਇਸ ਜਨਮ ਸਾਖੀ ਦਾ ਲਿਖਤ ਸਮਾਂ 1600 ਜਿਹੜਾ ਹੈਗਾ ਸੀ, ਉਸ ਦੇ ਵਿੱਚ 35 ਨਿਸ਼ਚਿਤ ਕੀਤਾ ਹੈਗਾ। ਕਰਤਾ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ। ਪ੍ਰੀਤਮ ਸਿੰਘ ਦੇ ਮਤ ਅਨੁਸਾਰ ਜਨਮ ਸਾਖੀ ਦਾ ਲੇਖਕ ਕੋਈ ਸਾਧੂ ਪ੍ਰਤੀਤ ਹੁੰਦਾ ਹੈ। ਮੂਲ ਰੂਪ ਵਿੱਚ ਲਹਿੰਦੀ ਭਾਸ਼ਾ ਉਸ ਉੱਪਰ ਹਿੰਦਵੀ ਵਿੱਚ ਵੀ ਉਸ ਉੱਪਰ ਹਿੰਦਵੀ ਵੀ ਸਾਨੂੰ ਮਿਕਸ ਮਿਲਦੀ ਹੈ। ਫਾਰਸੀ ਸ਼ਬਦਾਵਲੀ ਦਾ ਪ੍ਰਭਾਵ ਵੀ ਨਜ਼ਰ ਆਉਂਦਾ ਹੈ ਕਿ ਜਦੋਂ ਇੱਥੇ ਫਾਰਸੀ ਦੇ ਵਿੱਚ ਗੱਲਬਾਤ ਜਿਹੜੀ ਹੈਗੀ ਹੈ ਮੁਸਲਮਾਨਾਂ ਦੇ ਨਾਲ ਦਿਖਾਈ ਗਈ ਹੈ ਜਨਮ ਸਾਖੀ ਦੇ ਵਿੱਚ, ਠੀਕ ਹੈ। ਇਸ ਤੋਂ ਇਲਾਵਾ ਹੁਣ ਸੋਢੀ ਮਿਹਰਬਾਨ ਵਾਲੀ ਜਿਹੜੀ ਅਸੀਂ ਪੜ੍ਹੀ ਹੈਗੀ ਆ ਅੱਜ ਇੱਕ, ਇਸ ਦੇ ਵਿੱਚ ਇਹ ਦੱਸਿਆ ਹੈਗਾ ਕਿ ਇਹ ਵੱਡੇ ਆਕਾਰ ਦਾ ਖੜਾ ਇਸਦਾ ਖਾਲਸਾ ਕਾਲਜ ਅੰਮ੍ਰਿਤਸਰ ਦੀ ਲਾਇਬ੍ਰੇਰੀ 'ਚ ਸੁਰੱਖਿਅਤ ਹੈਗਾ। 302 ਗੋਸ਼ਟਾਂ ਨੇ, 167 ਗੋਸ਼ਟਾਂ ਇਸ ਵਿੱਚੋਂ ਸੋਢੀ ਮਿਹਰਬਾਨ ਦੀਆਂ ਨੇ, ਬਾਕੀ 135 ਹੈਗੀਆਂ ਨੇ ਮਿਹਰਬਾਨ ਦੇ ਪੁੱਤਰ ਹਾਜੀ ਤੇ ਚਤੁਰਭੁਜ ਦੀਆਂ। ਕਿਰਪਾਲ ਸਿੰਘ ਨੇ ਇਸ ਪੋਥੀ ਨੂੰ ਦੋ ਭਾਗਾਂ 'ਚ ਵੰਡਿਆ ਹੈ, ਸੱਚਖੰਡ ਪੋਥੀ ਤੇ ਪੋਥੀ ਹਾਜੀ। ਜਨਮ ਸਾਖੀ ਦਾ ਆਧਾਰ ਪੁਰਾਤਨ ਜਨਮ ਸਾਖੀ ਨੂੰ ਹੀ ਮੰਨਿਆ ਜਾਂਦਾ ਹੈ, ਮਤਲਬ ਉਸ ਦੇ ਵਿੱਚੋਂ ਹੀ ਲਈਆਂ ਨੇ। ਸਾਖੀਕਾਰ ਨੇ ਪੁਰਾਤਨ ਜਨਮ ਸਾਖੀ ਦੀ ਇੱਕ ਇੱਕ ਸਾਖੀ ਨੂੰ ਕਈ ਭਾਗਾਂ 'ਚ ਵੰਡ ਦਿੱਤਾ ਹੈ। ਜਨਮ ਸਾਖੀ ਦਾ ਮੰਤਵ ਉਤਨਾ ਬਾਬਾ ਨਾਨਕ ਦਾ ਜੀਵਨ ਵਿਸਤਾਰ ਪੇਸ਼ ਕਰਨਾ ਨਹੀਂ, ਜਿੰਨਾ ਉਹਨਾਂ ਦੀ ਬਾਣੀ ਦੀ ਵਿਆਖਿਆ ਕਰਨੀ ਸੀ। ਜਨਮ ਸਾਖੀ ਦੇ ਭਾਸ਼ਾਈ ਅਧਿਐਨ ਤੋਂ ਪਤਾ ਚੱਲਦਾ ਹੈ ਲਹਿੰਦੀ ਨੂੰ ਤਿਆਗ ਕੇ ਹੌਲੀ ਹੌਲੀ ਸਾਧ ਭਾਸ਼ਾ ਦੇ ਵਾਲੇ ਵੱਧ ਰਹੀ ਸੀ। ਇਸ ਵਿੱਚੋਂ ਫਾਰਸੀ ਦਾ ਪ੍ਰਭਾਵ ਵੀ ਖਤਮ ਹੋ ਗਿਆ ਸੀ। ਜਨਮ ਸਾਖੀ ਪੰਜਾਬੀ ਵਾਰਤਕ ਦੇ ਵਿਕਾਸ ਨੂੰ ਬੜੇ ਪ੍ਰਮਾਣਿਕ ਢੰਗ ਦੇ ਨਾਲ ਪੇਸ਼ ਕਰਦੀ ਹੈ। ਇਸ ਤੋਂ ਇਲਾਵਾ ਇਹ ਭਾਈ ਬਾਲੇ ਵਾਲੀ ਜਨਮ ਸਾਖੀ ਜਿਹੜੀ ਹੈਗੀ ਹੈ, ਇਹ ਅਸੀਂ ਜਿਹੜੀ ਹੈਗੀ ਅਸੀਂ ਹਾਂ ਇੱਕ ਅਸੀਂ ਆਹ ਪੜ੍ਹੀ ਸੀ ਅੱਜ ਵਾਲੀ, ਆਦਿ ਸਾਖੀਆਂ ਬਾਬੇ ਕੀਆਂ। ਇਸ ਜਨਮ ਸਾਖੀ ਦਾ ਅਸਲ ਨਾਮ ਕੀ ਹੈਗਾ ਵਾ, ਜਨਮ ਪੱਤਰੀ ਬਾਬੇ ਜੀ ਕੀ। ਮੋਹਨ ਸਿੰਘ ਦੀਵਾਨਾ ਨੇ ਆਪਣੀ ਪੁਸਤਕ ਹਿਸਟਰੀ ਆਫ ਪੰਜਾਬੀ ਲਿਟਰੇਚਰ 'ਚ ਇਸ ਦਾ ਨਾਮ ਜਿਹੜਾ ਹੈਗਾ ਵਾ ਆਦਿ ਸਾਖੀਆਂ ਰੱਖਿਆ ਸੀ, ਫਿਰ ਇਹ ਨਾਮ ਜਿਹੜਾ ਪ੍ਰਚਲਿਤ ਹੋ ਗਿਆ ਸੀ। ਡਾਕਟਰ ਪਿਆਰ ਸਿੰਘ ਨੇ 1669 ਨੂੰ ਇਸ ਜਨਮ ਸਾਖੀ ਦਾ ਸੰਪਾਦਨ ਕੀਤਾ। ਜਨਮ ਸਾਖੀਕਾਰ ਵੱਲੋਂ ਇਸ ਜਨਮ ਸਾਖੀ ਵਿੱਚ ਕੁੱਲ 30 ਸਾਖੀਆਂ ਦੀ ਸੰਗਿਆ ਦਿੱਤੀ ਹੈ। ਕਈ ਥਾਂ ਇੱਕ ਹੀ ਜਨਮ ਸਾਖੀ 'ਚ ਇੱਕ ਤੋਂ ਵੱਧ ਸਾਖੀਆਂ ਵੀ ਆ ਗਈਆਂ ਹਨ। ਇਸ ਜਨਮ ਸਾਖੀਆਂ ਇਸ ਦੇ ਵਿੱਚ ਜਨਮ ਸਾਖੀਆਂ ਦੀ ਗਿਣਤੀ ਜਿਹੜੀ ਜਿਹੜੀ ਹੈਗੀ ਹੈ ਸਾਖੀਆਂ ਦੀ ਗਿਣਤੀ 51 ਜਿਹੜੀ ਬਣ ਗਈ ਹੈ। ਸੋ ਟੋਟਲ ਇਸ ਦੇ ਵਿੱਚ 30 ਦੱਸੀ ਹੈਗੀਆਂ ਨੇ, ਕਈ ਦੇ ਵਿੱਚ ਵਧਾ ਦਿੱਤੀਆਂ ਨੇ, ਕੁੱਲ ਗਿਣਤੀ 51 ਨੇ। ਇਸ ਤਰ੍ਹਾਂ ਇਸ ਜਨਮ ਸਾਖੀ ਵਿੱਚ ਸਭ ਤੋਂ ਘੱਟ ਸਾਖੀਆਂ ਆਈਆਂ ਨੇ। ਇਸ ਤੱਥ ਦਾ ਡਾਕਟਰ ਤਰਲੋਚਨ ਸਿੰਘ ਬੇਦੀ ਨੇ ਸਿੱਟਾ ਕੱਢਿਆ ਹੈ ਕਿ ਇਹ ਜਨਮ ਸਾਖੀ ਸਭ ਤੋਂ ਪੁਰਾਤਨ ਹੋ ਸਕਦੀ ਹੈ, ਉਹਨਾਂ ਦੇ ਵੱਲੋਂ ਇਸ ਨੂੰ ਮੰਨਿਆ ਗਿਆ ਸੀ। ਮਿਹਰਬਾਨ ਵਾਲੀ ਜਨਮ ਸਾਖੀ ਉੱਪਰ ਵੀ ਆਦ ਸਾਖੀਆਂ ਦਾ ਜਿਹੜਾ ਪ੍ਰਭਾਵ ਹੈਗਾ ਵਾ ਸਪਸ਼ਟ ਤੌਰ ਤੇ ਨਜ਼ਰ ਆ ਜਾਂਦਾ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਇਸ ਜਨਮ ਸਾਖੀ ਦੀ ਰਚਨਾ ਕਿਸੇ ਸ਼ੰਭੂ ਨਾਥ ਬ੍ਰਾਹਮਣ ਨੇ 1701 ਦੇ ਵਿੱਚ ਕੀਤੀ ਸੀ। ਇਸ ਕਾਰਨ ਪਹਿਲੇ ਪਹਿਲ ਇਸ ਨੂੰ ਸ਼ੰਭੂ ਨਾਥ ਦੀ ਜਨਮ ਪੱਤਰੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਆਦ ਸਾਖੀਆਂ ਬਾਬੇ ਕੀਆਂ, ਇਸ ਨੂੰ ਮੋਹਨ ਸਿੰਘ ਦੀਵਾਨਾ ਨੇ ਆਦ ਸਾਖੀਆਂ ਦਾ ਨਾਮ ਦਿੱਤਾ ਸੀ। ਇਸ ਤੋਂ ਇਲਾਵਾ ਇਸ ਦਾ ਪਹਿਲਾ ਨਾਮ ਜਿਹੜਾ ਹੈਗਾ ਸੀ ਸ਼ੰਭੂ ਨਾਥ ਵਾਲੀ ਜਨਮ ਪੱਤਰੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਠੀਕ ਹੈ। ਅੱਗੇ ਦੇਖੋ ਨੈਕਸਟ ਆਉਂਦੀ ਗਿਆ ਭਾਈ ਬਾਲੇ ਵਾਲੀ ਜਨਮ ਸਾਖੀ। ਹੁਣ ਕਹਿੰਦੇ ਜਨਮ ਸਾਖੀ ਪਰੰਪਰਾ ਵਿੱਚ ਭਾਈ ਬਾਲੇ ਵਾਲੀ ਜਨਮ ਸਾਖੀ ਨੂੰ ਵੀ ਕਾਫੀ ਮਹੱਤਵਪੂਰਨ ਹੈਗਾ ਵਾ। 20ਵੀਂ ਸਦੀ ਦੇ ਮੁੱਢਲੇ ਦਹਾਕਿਆਂ ਤੱਕ ਇਸ ਜਨਮ ਸਾਖੀ ਨੂੰ ਹੀ ਪੰਜਾਬ ਦੇ ਲੋਕ ਜਾਣਦੇ ਸੀ। ਡੇਰਿਆਂ ਤੇ ਗੁਰਦੁਆਰਿਆਂ ਵਿੱਚ ਇਸ ਜਨਮ ਸਾਖੀ ਦਾ ਪਾਠ ਕੀਤਾ ਜਾਂਦਾ ਸੀ, ਪਰੰਤੂ 20ਵੀਂ ਸਦੀ ਦੇ ਦੂਜੇ ਅੱਧ ਵਿੱਚ ਸਿੱਖ ਖੋਜੀਆਂ ਨੂੰ ਪੁਰਾਤਨ ਜਨਮ ਸਾਖੀ B40 ਤੇ ਆਦਿ ਸਾਖੀਆਂ ਵਰਗੀਆਂ ਰਚਨਾਵਾਂ ਸੁਲਭ ਹੋ ਗਈਆਂ ਸੀ, ਮਤਲਬ ਉਹਨਾਂ ਨੂੰ ਇਹ ਮਿਲ ਚੁੱਕਿਆ ਸੀ। ਇਹ ਵੀ ਪਤਾ ਚੱਲ ਗਿਆ ਸੀ ਕਿ ਭਾਈ ਬਾਲੇ ਵਾਲੀ ਜਨਮ ਸਾਖੀ ਸਿੱਖ ਆਦਰਸ਼ਾਂ ਦੇ ਵਿਪਰੀਤ ਸੀ ਤੇ ਇਸ ਦੀ ਟੈਕਸਟ ਜਿਹੜੀ ਸੀ ਅਪ੍ਰਮਾਣਿਕ ਸੀ, ਮਤਲਬ ਸਹੀ ਨਹੀਂ ਹੈਗੀ ਸੀ ਇਹ ਵਾਲੀ। ਕਈ ਇਸ ਦੇ ਵਿੱਚ ਗੱਲਾਂ ਵਿਰੋਧੀ ਦਿਖਾਈਆਂ ਗਈਆਂ ਸੀ ਤੇ ਬਾਅਦ 'ਚ ਜਿਸ ਕਾਰਨ ਇਸ ਦਾ ਪ੍ਰਚਲਨ ਕਾਫੀ ਘੱਟ ਗਿਆ ਸੀ। ਕਰਮ ਸਿੰਘ ਹਿਸਟੋਰੀਅਨ ਪਹਿਲੇ ਵਿਦਵਾਨ ਸੀ ਜਿਸ ਨੇ ਇਸ ਪੋਥੀ ਤੇ ਇਸ ਦੇ ਲੇਖਕ ਬਾਰੇ ਕਾਫੀ ਤਿੱਖੇ ਸਵਾਲ ਉਠਾਏ। ਉਹਨਾਂ ਨੇ ਆਪਣੀਆਂ ਜਿਹੜੀਆਂ ਹੈਗੀਆਂ ਸੀ ਦਲੀਲਾਂ ਨਾਲ ਇਹ ਸਿੱਧ ਕਰ ਦਿੱਤਾ ਸੀ ਕਿ ਭਾਈ ਬਾਲਾ ਰਾਮ ਦਾ ਕੋਈ ਵਿਅਕਤੀ ਨਹੀਂ ਸੀ ਜੋ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੋਇਆ ਸੀ, ਨਾ ਹੀ ਜਨਮ ਸਾਖੀ ਗੁਰੂ ਅੰਗਦ ਦੇਵ ਜੀ ਦੁਆਰਾ ਲਿਖਵਾਈ ਗਈ ਸੀ। 1949 'ਚ ਜਦੋਂ ਪੰਜਾਬੀ MA ਸ਼ੁਰੂ ਹੋਏ ਤਾਂ ਪੁਰਾਤਨ ਜਨਮ ਸਾਖੀ ਬਾਰੇ ਵਿਦਵਾਨਾਂ ਨੂੰ ਕੁਝ ਗਿਆਤ ਜਿਹੜਾ ਹੋਇਆ ਕਿ ਭਾਈ ਬਾਲਾ ਵਾਲੀ ਜਨਮ ਸਾਖੀ ਜੰਡਿਆਲਾ ਗੁਰੂ ਦੇ ਹੰਦਾਲੀਆਂ ਨੇ ਲਿਖਵਾਈ ਸੀ।
ਉਹਨਾਂ ਨੇ ਬਾਬਾ ਹੰਦਾਲ ਨੂੰ ਗੁਰੂ ਨਾਨਕ ਦੇਵ ਜੀ ਤੋਂ ਉੱਚਾ ਸਿੱਧ ਕਰਨ ਵਾਸਤੇ ਜਨਮ ਸਾਖੀ ਲਿਖਵਾਈ ਸੀ, ਜਿਸ ਦੇ ਕਵੇ ਕਾਰਨ ਹੈ ਇਸ ਦੇ ਵਿੱਚ ਕੁਝ ਅੰਸ਼ ਜਿਹੜੇ ਗਏ ਸੀ ਅਪ੍ਰਮਾਣਿਕ ਹੈਗੇ ਸੀ ਜੋ ਗੁਰੂ ਜੀ ਦੇ ਖਿਲਾਫ ਸੀ, ਤੇ ਇਹ ਜਨਮ ਸਾਖੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਨਹੀਂ ਲਿਖੀ ਗਈ ਸੀ। ਸੋ ਤਿੰਨ ਚਾਰ ਜਿਹੜੀਆਂ ਹੈਗੀਆਂ ਸੀ ਹੱਥ ਲਿਖਤਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਦੋ ਨੁਸਖੇ ਸਿੱਖ ਰੈਫਰੈਂਸ ਲਾਇਬ੍ਰੇਰੀ ਅੰਮ੍ਰਿਤਸਰ, ਚਾਰ ਨੁਸਖੇ ਭਾਸ਼ਾ ਵਿਭਾਗ ਪੰਜਾਬ ਪਟਿਆਲਾ, ਦੋ ਖਰੜੇ ਪੁਰਾਤਤਵ ਵਿਭਾਗ ਪਟਿਆਲਾ, ਪੰਜ ਖਰੜੇ ਮੋਤੀ ਬਾਗ ਪਟਿਆਲਾ, ਦੋ ਪ੍ਰੀਤਮ ਸਿੰਘ ਦੀ ਨਿੱਜੀ ਲਾਇਬ੍ਰੇਰੀ ਵਿੱਚ, ਦੋ ਗੰਡਾ ਸਿੰਘ ਦੀ ਲਾਇਬ੍ਰੇਰੀ 'ਚ, ਤਿੰਨ ਖਰੜੇ ਇੰਡੀਆ ਆਫਿਸ ਲਾਇਬ੍ਰੇਰੀ ਦੇ ਵਿੱਚ ਸੁਰੱਖਿਅਤ ਹਨ। ਮਤਲਬ ਇਹ ਸਾਰੇ ਖਰੜੇ ਹੈਗੇ ਨੇ ਅਲੱਗ ਅਲੱਗ ਜਨਮ ਸਾਖੀਆਂ ਦੇ ਜੋ ਕਿ ਵੱਖ ਵੱਖ ਜਗ੍ਹਾ ਤੇ ਸੁਰੱਖਿਅਤ ਪਏ ਨੇ। ਹੁਣ ਦੇਖੋ ਇਸ ਜਨਮ ਸਾਖੀ ਦੇ ਲਿਖਣ ਦਾ ਸਮੇਂ ਬਾਰੇ ਵੀ ਕੀ ਕਿਹਾ ਹੈਗਾ ਵਾ ਕਿ ਜਿਹੜਾ ਹੈਗਾ ਵਾ ਡਾਕਟਰ ਰਤਨ ਸਿੰਘ ਜੱਗੀ ਨੇ ਰਚਨਾ ਕਾਲ 1654 ਮੰਨਿਆ ਹੈ, ਸ਼ਮਸ਼ੇਰ ਸਿੰਘ ਅਸ਼ੋਕ ਨੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਕਿਹਾ ਹੈਗਾ ਵਾ, ਤੇ ਕਰਮ ਸਿੰਘ ਹਿਸਟੋਰੀਅਨ ਨੇ 1655 ਇਸਦਾ ਸਮਾਂ ਲਿਖਿਆ ਹੈਗਾ ਵਾ। ਸੋ ਗੁਰੂ ਅਰਜਨ ਦੇਵ ਜੀ ਦੀ ਕੁਝ ਬਾਣੀ ਵੀ ਇਸ ਜਨਮ ਸਾਖੀ ਦੇ ਵਿੱਚ ਆਉਂਦੀ ਹੈਗੀ ਹੈ, ਇਸ ਕਾਰਨ ਇਹ ਜਨਮ ਸਾਖੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੋਂ ਪਹਿਲਾਂ ਦੀ ਲਿਖੀ ਹੋਈ ਨਹੀਂ ਹੋ ਸਕਦੀ। ਇਸ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਨਮ ਤਿਥ ਜਿਹੜੀ ਕਿ ਕੱਤਕ ਸੁਦੀ ਪੂਰਨਮਾਸ਼ੀ 1526 ਦੱਸੀ ਗਈ ਹੈ, ਜਦੋਂ ਕਿ ਹੋਰ ਦੇ ਵਿੱਚ ਤਿੰਨ ਵਿਸਾਖ ਦੀ ਤਿਥ ਨੂੰ ਸਵੀਕਾਰ ਕੀਤਾ ਗਿਆ ਹੈ। ਸੰਮਤ ਉਹੀ 1526 ਹੀ ਮੰਨਿਆ ਗਿਆ ਹੈ। ਇਸ ਜਨਮ ਸਾਖੀ ਵਿੱਚ ਮਨਮਤ ਤੇ ਮਿੱਥਿਆ ਘਟਨਾਵਾਂ ਦੀ ਕਾਫੀ ਭਰਮਾਰ ਹੈ। ਇੱਕ ਸਾਖੀ ਵਿੱਚ ਗੁਰੂ ਜੀ ਨੂੰ ਰਾਜਾ ਜਨਕ ਦਾ ਸ਼ਿਸ਼ਕ ਦੱਸਿਆ ਹੈ, ਇੱਕ ਹੋਰ ਵਿੱਚ ਆਪ ਨੂੰ ਕਬੀਰ ਜੀ ਦਾ ਚੇਲਾ ਗਿਆ ਹੈ। ਸੋ ਇਹਦੇ ਵਿੱਚ ਕਾਫੀ ਜਿਹੜੀਆਂ ਗੱਲਾਂ ਹੈਗੀਆਂ ਨੇ ਉਹ ਸਹੀ ਨਹੀਂ ਹੈਗੀਆਂ ਸੀ। ਡਾਕਟਰ ਸੁਰਿੰਦਰ ਸਿੰਘ ਕੋਹਲੀ ਤੇ ਜਗਜੀਤ ਸਿੰਘ ਜਿਹੜੇ ਹੈਗੇ ਸੀ ਉਹਨਾਂ ਨੇ ਵੀ ਇਸ ਨੂੰ ਅਪ੍ਰਮਾਣਿਕ ਤੇ ਮਿੱਥਿਆ ਮੰਨਿਆ ਸੀ। ਸਾਹਿਤਕ ਸੱਭਿਆਚਾਰਕ ਦ੍ਰਿਸ਼ਟੀ ਤੋਂ ਦੇਖਿਆ ਜਾਵੇ ਤਾਂ ਇਹ ਜਨਮ ਸਾਖੀ ਕਾਫੀ ਜਿਹੜੀ ਮਹੱਤਵਪੂਰਨ ਹੈਗੀ ਹੈ, ਉਸ ਪੱਖ ਤੋਂ ਨਹੀਂ ਤਾਂ ਪਰ ਸੱਭਿਆਚਾਰਕ ਤੇ ਸਾਹਿਤਕ ਤੌਰ ਤੇ ਇਹ ਮੰਨੀ ਗਈ ਹੈ। ਇਸ ਵਿੱਚ 17ਵੀਂ ਸਦੀ ਦੇ ਜਿਹੜੇ ਸੱਭਿਆਚਾਰ ਨੂੰ ਬੜੇ ਹੀ ਪ੍ਰਭਾਵਸ਼ਾਲੀ ਦ੍ਰਿਸ਼ਟੀ ਗੋਚਰ ਹੁੰਦੇ ਨੇ, ਉਹਦੇ ਚਿੱਤਰ ਯਾਨੀ ਕਿ ਜਨਮ ਤੇ ਵਿਆਹ ਸਮੇਂ ਦੇ ਰਸਮ ਰਿਵਾਜ, ਵਧਾਈਆਂ, ਸਿਰਬਾਨੇ ਮਿਲਣੀਆਂ, ਇਹਨਾਂ ਸਾਰਿਆਂ ਨੂੰ ਇਸ ਦੇ ਵਿੱਚ ਦੱਸਿਆ ਗਿਆ ਹੈ। ਸੋ ਇਸਦੀ ਸਾਹਿਤਕ ਵਿਸ਼ੇਸ਼ਤਾ ਗੁਰੂ ਨਾਨਕ ਦੇਵ ਜੀ ਦੇ ਸਮਾਜਿਕ ਚਰਿੱਤਰ, ਉਸਦੇ ਵਾਰਤਕ, ਉਸ ਸਮੇਂ ਦੀ ਵਾਰਤਕ ਦੇ ਸਰੂਪ, ਭਾਸ਼ਾ ਤੇ ਸ਼ਬਦ ਚੋਣ ਆਦਿ ਦੇ ਨਾਲ ਹੈਗੀ ਹੈ। ਤੇ ਇਸ ਤੋਂ ਇਲਾਵਾ ਇਸ ਦੇ ਵਿੱਚ ਪੰਜਾਬੀ ਭਾਸ਼ਾ ਦੇ ਅਨੇਕ ਮੁਹਾਵਰੇ, ਅਖੋਤਾਂ, ਉਪਭਾਸ਼ਾਵਾਂ, ਦੇਸ਼ੀ ਵਿਦੇਸ਼ੀ ਸ਼ਬਦਾਵਲੀ ਦੀ ਵਰਤੋਂ ਤੋਂ ਵੀ ਸਾਡਾ ਪਰਿਚੈ ਹੁੰਦਾ ਹੈ। ਸੋ ਇਹ ਵੀ ਹੈ ਗਵਾਹ ਕਿ ਇਸ ਦੇ ਵਿੱਚ ਸਾਡੇ ਕੋਲ 51 ਸਾਖੀਆਂ ਅਜਿਹੀਆਂ ਨੇ ਜੋ ਕਿਸੇ ਹੋਰ ਸਾਖੀ ਦੇ ਵਿੱਚ, ਜਨਮ ਸਾਖੀ ਦੇ ਵਿੱਚ ਸਾਨੂੰ ਨਹੀਂ ਮਿਲਦੀਆਂ ਗਿਆ। ਮੌਲਿਕ ਕਲਪਨਾ ਦੇ ਚਮਤਕਾਰ ਇਹ ਸਿੱਧ ਹੁੰਦੀਆਂ ਨੇ ਇਹਨਾਂ ਵਿੱਚੋਂ, ਜਿਵੇਂ ਹੁਣ ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ, ਇਹ ਸਾਰੀਆਂ ਕੀ ਹੈਗੀਆਂ ਨੇ, ਉਲੇਖਣ ਯੋਗ ਸਾਨੂੰ ਸਾਖੀਆਂ ਇਸ ਦੇ ਵਿੱਚ ਮਿਲਦੀਆਂ ਨੇ। ਇਸ ਤੋਂ ਇਲਾਵਾ ਇਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਾਖ ਸੰਬੰਧੀਆਂ ਦੀ ਨਾਮਾਵਲੀ ਵੀ ਹੈਗੀ ਆ, ਜਿਹੜੇ ਜਿਹੜੇ ਉਹਨਾਂ ਦੇ ਰਿਲੇਟਿਵ ਹੈਗੇ ਸੀ, ਉਹਨਾਂ ਦੇ ਦਾਦਾ ਦਾਦੀ ਸਿਓ ਰਾਮ ਬੇਦੀ ਤੇ ਬਨਾਰਸੀ, ਨਾਨਾ ਨਾਨੀ ਰਾਮਾ ਝਿੰਗੜ ਤੇ ਪਿਰਾਈ, ਚਾਚਾ ਲਾਲੂ, ਮਾਮਾ ਕਿਸ਼ਨਾ, ਸੱਸ ਚੰਦੋ ਰਾਣੀ ਤੇ ਲਾਲੂ ਉਸਦਾ ਪੁੱਤਰ ਪਰਮ ਪਰਸਰਾਮ ਆਦਿ ਨਾਮ ਸਾਨੂੰ ਹੋਰ ਕਿਸੇ ਵੀ ਜਨਮ ਸਾਖੀ ਦੇ ਵਿੱਚ ਨਹੀਂ ਮਿਲਦੇ ਜੋ ਇਸ ਜਨਮ ਸਾਖੀ ਦੇ ਵਿੱਚ ਮਿਲਦੇ ਨੇ। ਹੁਣ ਦੇਖੋ ਇਸ ਦੇ ਵਿੱਚ ਜਿਹੜੀ ਹੈਗੀ ਹੈ ਸਾਡੇ ਕੋਲ ਇਹ ਜਿਹੜੀ ਬੁੱਕ ਹੈਗੀ ਹੈ, ਇਸ ਦੇ ਵਿੱਚ ਭਾਈ ਬਾਲੇ ਦੀ ਜਨਮ ਸਾਖੀ 'ਚੋਂ ਚਾਰ ਸਾਖੀਆਂ ਇਸ ਦੇ ਵਿੱਚ ਸੰਕਲਿਤ ਕੀਤੀਆਂ ਗਈਆਂ ਨੇ। ਇਹ ਮੈਂ ਸਕਿੱਪ ਕਰਾਂਗੀ ਇਹ ਚੀਜ਼, ਠੀਕ ਹੈ। ਸੋ ਅਸੀਂ ਜਿੰਨਾ ਇਹਦੇ ਵਿੱਚ ਪੜ੍ਹਿਆ ਹੈਗਾ ਵਾ ਉਸਦੇ ਹਿਸਾਬ ਦੇ ਨਾਲ ਅਸੀਂ ਇਹੋ ਕਹਿੰਦੇ ਗਏ ਹਾਂ ਕਿ ਇਹ ਜਿਹੜੀ ਜਨਮ ਸਾਖੀ ਹੈਗੀ ਹੈ, ਕਹਿੰਦੇ ਇਹ ਵਾਰਤਕ ਸਾਹਿਤ ਦੀ ਇੱਕ ਪ੍ਰਮੁੱਖ ਵੰਨਗੀ ਹੈਗੀ ਹੈ। ਬੇਸ਼ੱਕ ਲੇਖਕ ਨੇ ਕੀ ਕੀਤਾ ਸੀ, ਆਪਣੀ ਰਚਨਾ 'ਚ ਕੁਝ ਮਿੱਥਿਆ ਘਟਨਾਵਾਂ ਜੋੜ ਲਈਆਂ ਸੀ ਜਿਨ੍ਹਾਂ ਨੂੰ ਆਧਾਰ ਬਣਾ ਕੇ ਉਸਨੇ ਸਾਹਿਤਕ ਸੱਭਿਆਚਾਰ ਦੇਣ ਨੂੰ ਨਜ਼ਰਅੰਦਾਜ਼ ਕਰ ਦੇਣਾ ਵਾਜ਼ਿਬ ਨਹੀਂ ਗਾ। ਮਤਲਬ ਚਾਹੇ ਉਸਨੇ ਇਸ ਦੇ ਵਿੱਚ ਗੁਰੂ ਜੀ ਬਾਰੇ ਕੁਝ ਗੱਲਾਂ ਸਹੀ ਨਹੀਂ ਦੱਸੀਆਂ, ਪਰ ਅਗਰ ਦੇਖਿਆ ਜਾਏ ਤਾਂ ਸਾਹਿਤਕ ਤੇ ਸੱਭਿਆਚਾਰਕ ਦ੍ਰਿਸ਼ਟੀ ਤੋਂ ਇਹ ਵਾਲੀ ਜਿਹੜੀ ਜਨਮ ਸਾਖੀ ਹੈ ਇਹ ਕਾਫੀ ਮਹੱਤਵਪੂਰਨ ਮੰਨੀ ਗਈ ਹੈ, ਠੀਕ ਹੈ। ਤੇ ਹੁਣ ਜਿਵੇਂ ਕਹਿੰਦੇ ਅਜੇ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੂਰਨ ਕੱਤਕ ਦੀ ਪੂਰਨਮਾਸ਼ੀ ਨੂੰ ਹੀ ਮਨਾਇਆ ਜਾਂਦਾ ਹੈ, ਭਾਵੇਂ ਕਿ ਸਭ ਜਾਣਦੇ ਨੇ ਕਿ ਆਪ ਦੇ ਜਨਮ ਦੀ ਮਿਤੀ ਜਿਹੜੀ ਹੈਗੀ ਹੈ ਵਿਸਾਖ ਸੁਦੀ 3 ਹੈ। ਹੁਣ ਦੇਖੋ ਇਹਦੇ ਵਿੱਚ
ਭਾਈ ਬਾਲੇ ਵਾਲੀ ਜਨਮ ਸਾਖੀ ਦੇ ਬਾਰੇ ਵੀ ਥੋੜਾ ਜਿਹਾ ਅਸੀਂ ਇਸ ਦੇ ਵਿੱਚ ਮੈਂ ਦੱਸ ਦਿੰਦੀ ਹਾਂ। ਜਿਵੇਂ ਕਹਿੰਦੇ ਨੇ ਕਿ ਇਸ ਜਨਮ ਸਾਖੀ ਨੂੰ ਬਹੁਤ ਪ੍ਰਸਿੱਧੀ ਜਿਹੜੀ ਪ੍ਰਾਪਤ ਰਹੀ ਸੀ। ਪੰਜਾਬ ਦੇ ਜਿਹੜੇ ਲੋਕ ਪੁਰਾਤਨ ਜਾਂ ਵਲਾਇਤ ਵਾਲੀ ਜਨਮ ਸਾਖੀ ਵਿੱਚ ਬਾਰੇ ਕੁਝ ਜ਼ਿਆਦਾ ਨਹੀਂ ਸੀ ਜਾਣਦੇ, ਪਰ ਭਾਈ ਬਾਲੇ ਵਾਲੀ ਜਨਮ ਸਾਖੀ ਦਾ ਪਾਠ ਜਿਹੜਾ ਪਿੰਡਾਂ ਤੇ ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਰੋਜ਼ ਜਿਹੜਾ ਕੀਤਾ ਜਾਂਦਾ ਸੀ। ਇਸ ਦੇ ਆਰੰਭ ਦੇ ਸ਼ਬਦ ਵੀ ਇਹ ਦੇਖ ਲਓ ਤੁਸੀਂ, ਕਰਮ ਸਿੰਘ ਹਿਸਟੋਰੀਅਨ ਜਿਹੜੇ ਹੈਗੇ ਸੀ ਉਹਨਾਂ ਨੇ ਇਸ ਜਨਮ ਸਾਖੀ ਦੀਆਂ ਕੁਝ ਅੰਦਰਲੀਆਂ ਗਵਾਹੀਆਂ ਦਾ ਵਿਸ਼ਲੇਸ਼ਣ ਕਰਕੇ ਇਸ ਦੀ ਪ੍ਰਮਾਣਿਕਤਾ ਨੂੰ ਰੱਦ ਕਰ ਦਿੱਤਾ ਸੀ। ਉਹਨਾਂ ਅਨੁਸਾਰ ਇਹ ਜਨਮ ਸਾਖੀ ਹੰਦਾਲੀਆਂ ਨੇ ਲਿਖਵਾਈ ਸੀ। ਭਾਈ ਬਾਲਾ ਨਾਮ ਦਾ ਕੋਈ ਸ਼ਖਸ ਗੁਰੂ ਜੀ ਦਾ ਸਿੱਖ ਜਾਂ ਸੰਗੀ ਨਹੀਂ ਸੀ। ਗੁਰੂ ਅੰਗਦ ਦੇਵ ਜੀ ਦਾ ਨਾਮ ਵੀ ਐਵੇਂ ਹੀ ਇਸ ਦੇ ਵਿੱਚ ਜੋੜ ਲਿਆ ਗਿਆ ਹੈ। ਜਨਮ ਸਾਖੀ ਦੇ ਰਚਨਾਕਾਰ ਬਾਰੇ ਵੀ ਵਿਦਵਾਨਾਂ 'ਚ ਕਾਫੀ ਮਤਭੇਦ ਨੇ। ਇਸ ਦਾ ਰਚਨਾਕਾਰ ਜਿਹੜਾ ਹੈਗਾ ਵਾ ਰਤਨ ਸਿੰਘ ਜੱਗੀ ਜਿਹੜੇ ਹੈਗੇ ਸੀ ਉਹਨਾਂ ਨੇ 1654 ਤੋਂ ਪਹਿਲਾਂ ਦਾ ਸਿੱਧ ਕੀਤਾ ਹੈ। ਅਸ਼ੋਕ ਸਿੰਘ ਨੇ 1655 ਤੋਂ ਬਾਅਦ ਦੀ ਲਿਖੀ ਮੰਨੀ ਹੈ। ਗੁਰਬਚਨ ਕੌਰ ਨੇ ਭਾਈ ਬਿਧੀ ਚੰਦ ਦੇ ਪੁੱਤਰ ਬਾਲ ਚੰਦ ਨੂੰ ਇਹ ਜਨਮ ਸਾਖੀ ਦਾ ਰਚਨਾਕਾਰ ਕਿਆਸਦਿਆ ਹੋਇਆ ਕਿਹਾ ਹੈ ਕਿ ਸੰਭਵ ਹੈ ਇਹ ਸਾਖੀ ਵਿਚਲਾ ਪਾਤਰ ਬਾਲਾ ਅਸਲ ਦੇ ਵਿੱਚ ਬਾਲ ਚੰਦ ਹੀ ਹੋਵੇ। ਪੰਜਾਬੀ ਸਾਹਿਤ ਦੇ ਬਹੁਤੇ ਵਿਦਵਾਨ ਇਸ ਗੱਲ 'ਚ ਸਹਿਮਤ ਹਨ ਕਿ ਇਸ ਜਨਮ ਸਾਖੀ ਦਾ ਮੰਤਵ ਬਾਬਾ ਹੰਦਾਲ ਦੀ ਸਰਵ ਉੱਚਤਾ ਨੂੰ ਹੀ ਪ੍ਰਗਟਾਉਣਾ ਸੀ। ਹੰਦਾਲ ਜਿਹੜਾ ਹੈਗਾ ਸੀ ਗੁਰੂ ਅਮਰਦਾਸ ਜੀ ਦਾ ਇੱਕ ਸਿੱਖ ਸੀ ਜੋ ਗੁਰੂ ਅਰਜਨ ਦੇਵ ਜੀ ਦੇ ਸਮੇਂ ਵਿੱਚ ਗੁਰੂ ਘਰ ਤੋਂ ਆਕੀ ਹੋ ਗਿਆ ਸੀ। ਵਿਸ਼ੇ ਵਸਤੂ ਦੀ ਦ੍ਰਿਸ਼ਟੀ ਤੋਂ ਪ੍ਰਮਾਣਿਕ ਹੋਣ ਦੇ ਬਾਵਜੂਦ ਵੀ ਸਾਹਿਤਕ ਤੇ ਸੱਭਿਆਚਾਰਕ ਪੱਖ ਤੋਂ ਇਹ ਜਿਹੜਾ ਹੈਗਾ ਹੈ ਕਾਫੀ ਮਹੱਤਵਪੂਰਨ ਦਸਤਾਵੇਜ਼ ਹੈ। ਸੋ ਇਹ ਸੀ ਅੱਜ ਦਾ ਸਾਡੇ ਕੋਲ ਟੌਪਿਕ ਥੋੜਾ ਜਿਹਾ ਜਨਮ ਸਾਖੀਆ ਬਾਰੇ। ਆਈ ਹੋਪ ਵਧੀਆ ਲੱਗਿਆ ਹੈਗਾ। ਬਾਕੀ ਜਿਹੜੇ ਵੀਡੀਓਜ਼ ਆਉਣਗੇ ਉਹ ਨੈਕਸਟ ਡੇ ਵਿੱਚ। ਇਸ ਤੋਂ ਇਲਾਵਾ ਸਾਡੇ ਕੋਲ ਰਹਿਤਨਾਮੇ, ਪ੍ਰੇਮ ਸਮਾਰਕ, ਹਰ ਇੱਕ ਚੀਜ਼ ਇਸ ਦੇ ਵਿੱਚ ਪੜਾਂਗੇ। ਸੋ ਵੀਡੀਓਜ਼ ਦੇਖਦੇ ਰਹੋ। ਥੈਂਕ ਯੂ।